ਪ੍ਰਾਈਮ ਏਸ਼ੀਆ ਟੈਲੀਵਿਜ਼ਨ ਵੇਖ ਰਹੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ ਅਤੇ ਅਦਬ ਸਹਿਤ ਸਤਿ ਸ਼੍ਰੀ ਅਕਾਲ। ਪ੍ਰਾਈਮ ਟਾਈਮ ਵਿਦ ਬੈਨੀਪਾਲ ਵਿੱਚ ਤੁਹਾਨੂੰ ਸਭਨਾਂ ਨੂੰ ਜੀ ਆਇਆਂ ਨੂੰ ਆਖ ਰਿਹਾ। ਦੋਸਤੋ, ਅੱਜ ਇੱਕ ਹੋਰ ਨਵਾਂ ਅਤੇ ਨਵੇਕਲਾ ਪ੍ਰੋਗਰਾਮ ਤੁਹਾਡੀ ਕਚਹਿਰੀ ਦੇ ਵਿੱਚ ਪੇਸ਼ ਕਰਨ ਜਾ ਰਿਹਾ ਹਾਂ, ਉਸੇ ਹੀ ਆਸ ਉਮੀਦ ਅਤੇ ਯਕੀਨ ਦੇ ਨਾਲ ਕਿ ਤੁਹਾਨੂੰ ਸਾਡਾ ਅੱਜ ਦਾ ਇਹ ਪ੍ਰੋਗਰਾਮ ਚੰਗਾ ਲੱਗੇਗਾ। ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਜਿਸ ਸ਼ਖਸੀਅਤ ਨੂੰ ਅਸੀਂ ਤੁਹਾਡੇ ਰੂਬਰੂ ਕਰ ਰਹੇ ਹੋਈਏ, ਉਹਨਾਂ ਦਾ ਆਪਣੇ ਕਿਸੇ ਨਾ ਕਿਸੇ ਫੀਲਡ ਦੇ ਵਿੱਚ ਝੋਖਾ ਬਣਦਾ ਅਹਿਮ ਯੋਗਦਾਨ ਪਾਇਆ ਗਿਆ ਹੋਵੇ। ਅੱਜ ਜਿਸ ਸ਼ਖਸੀਅਤ ਨੂੰ ਮੈਂ ਤੁਹਾਡੇ ਰੂਬਰੂ ਕਰਨਾ, ਉਸ ਨੂੰ ਤੁਸੀਂ ਕਈ ਵਾਰੀ ਛੋਟੇ ਪਰਦੇ 'ਤੇ ਅਤੇ ਬਹੁਤੀ ਵਾਰੀ ਵੱਡੇ ਪਰਦੇ 'ਤੇ ਵੇਖਿਆ ਹੋਣਾ। ਉਹ ਬਹੁਪੱਖੀ ਸ਼ਖਸੀਅਤ ਨੇ, ਉਹ ਐਕਟਰੈਸ ਵੀ ਨੇ, ਉਹ ਬਹੁਤ ਕਮਾਲ ਦੀ ਅਦਾਕਾਰਾ ਹੈ ਅਤੇ ਨਾਲ ਨਾਲ ਡਾਇਰੈਕਸ਼ਨ ਦੇ ਵਿੱਚ ਵੀ ਉਹਨਾਂ ਦਾ ਬਾ ਕਮਾਲ ਕੰਮ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੀ ਨਜ਼ਰ ਹੋਏਗਾ। ਸੋ ਅੱਜ ਉਸ ਅਦਾਕਾਰਾ ਨੂੰ ਮੈਂ ਤੁਹਾਡੀ ਰੂਬਰੂ ਕਰਨ ਜਾ ਰਿਹਾ ਹਾਂ ਜਿਸ ਨੇ ਆਪਣੀ ਪਲੇਠੀ ਫਿਲਮ ਦੇ ਨਾਲ ਹੀ ਤੁਹਾਡੇ ਦਿਲਾਂ ਦੇ ਵਿੱਚ ਇੱਕ ਅਹਿਮ ਸਥਾਨ ਬਣਾਇਆ। ਮੈਂ ਇਹ ਆਖ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨਾ ਵੀ ਉਹਨਾਂ ਦਾ ਕੰਮ ਹੋਏਗਾ, ਤੁਹਾਨੂੰ ਉਹ ਵੀ ਉਹਨਾਂ ਦੇ ਪਹਿਲੇ ਕੰਮਾਂ ਦੇ ਵਾਂਗ ਜ਼ਰੂਰ ਪਸੰਦ ਆਉਂਦਾ ਰਹੇਗਾ। ਤੁਸੀਂ ਉਹਨਾਂ ਨੇ ਜਦੋਂ ਹਾਣੀ ਫਿਲਮ ਦੇ ਵਿੱਚ ਵੇਖਿਆ ਤਾਂ ਤੁਸੀਂ ਆਸ਼ ਆਸ਼ ਕਰ ਉੱਠੇ। ਅੱਜ ਸਾਡੇ ਸਟੂਡੀਓ ਦੇ ਵਿੱਚ ਮਹਿਰੀਨ ਕਾਲੇ ਕੇ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਨਾਲ ਸਾਡੀ ਹੁਣ ਤੋਂ ਲੈ ਕੇ ਠੀਕ ਇੱਕ ਘੰਟੇ ਤੱਕ ਲਈ ਗੱਲਬਾਤ ਹੋਏਗੀ। ਉਹਨਾਂ ਦੇ ਕਿਹੜੇ ਪ੍ਰੋਜੈਕਟ ਆਉਣ ਵਾਲੇ ਹੋਣਗੇ, ਉਹਨਾਂ ਦੀ ਦਿਲੀ ਤਮੰਨਾ ਕੀ ਹੈ ਅਤੇ ਹਾਣੀ ਫਿਲਮ ਦੇ ਵਿੱਚ ਉਹਨਾਂ ਦਾ ਤਜ਼ਰਬਾ ਕਿਹੋ ਜਿਹਾ ਰਿਹਾ ਸੀ, ਇਹ ਸਾਰੀਆਂ ਗੱਲਾਂ ਬਾਤਾਂ ਅੱਜ ਦੇ ਪ੍ਰੋਗਰਾਮ ਦੌਰਾਨ ਅਸੀਂ ਮਹਿਰੀਨ ਹੋਰਾਂ ਦੇ ਨਾਲ ਕਰਾਂਗੇ। ਪਰ ਸਭ ਤੋਂ ਪਹਿਲਾਂ ਸਵਾਗਤ ਕਰਨਾ ਬਣਦਾ ਤੁਹਾਡੇ ਸਭਨਾਂ ਦੇ ਵੱਲੋਂ ਮਹਿਰੀਨ ਨੂੰ। ਆਓ ਜੀਆਂ ਨੂੰ ਆਖੀਏ ਸਵਾਗਤ ਜੀ ਤੁਹਾਡਾ। ਸਤਿ ਸ਼੍ਰੀ ਅਕਾਲ ਜੀ, ਥੈਂਕ ਯੂ। ਮਹਿਰੀਨ, ਜਦੋਂ ਤੁਹਾਡਾ ਨਾਂ ਅਸੀਂ ਲੈਂਦੇ ਹਾਂ, ਸੁਣਦੇ ਹਾਂ, ਇਹ ਨਵੇਕਲਾ ਜਿਹਾ, ਇਹ ਨਿਆਰਾ, ਤੁਹਾਨੂੰ ਪਹਿਲਾਂ ਵੀ ਕਦੀ ਕਿਸੇ ਨੇ ਪੁੱਛਿਆ ਜਾਂ ਸਾਡੇ ਵਾਸਤੇ ਨਾਮ ਹੈ? ਨਹੀਂ, ਸਭ ਨੂੰ ਵਧੀਆ ਲੱਗਦਾ ਜੀ, ਮਤਲਬ ਜਿੰਨੇ ਜਿਹੜੇ ਵੀ ਸੁਣਦੇ ਨੇ ਕਈਆਂ ਨੂੰ ਲੱਗਦਾ ਕਿ ਅਟਰੈਕਟਿਵ ਜਿਹਾ, ਸੋਹਣਾ ਨਾਮ, ਸੂਦਿੰਗ ਜਿਹਾ। ਇਹ ਕਈ ਵਾਰੀ ਹੁੰਦਾ ਕਿ ਫਿਲਮੀ ਨਾਂ ਹੁੰਦਾ, ਕਿਉਂਕਿ ਹੁਣ ਘਰ ਦਾ ਨਾਂ ਨਹੀਂ ਹੁੰਦਾ, ਇਹ ਤੁਹਾਡਾ ਘਰੇਲੂ ਨਾਂ ਹੈ, ਸਕੂਲੀ ਨਾਂ ਹੈ ਜਾਂ ਫਿਲਮੀ ਹੈ? ਫਿਲਮੀ ਨਾਮ ਹੈ ਜੀ। ਅੱਛਾ, ਹਾਂਜੀ। ਘਰੇਲੂ ਨਾਮ ਤੁਹਾਨੂੰ ਪਤਾ ਬੜੇ ਖਤਰਨਾਕ ਜਿਹੇ ਹੁੰਦੇ ਨੇ, ਉਹ ਬੱਚੇ ਦੀ ਉਹ ਥੋੜੀ ਜਿਹੀ ਹਰਕਤਾਂ ਦੇਖ ਕੇ ਵੀ, ਹੈਲਥ ਦੇਖ ਕੇ ਵੀ ਰੱਖੇ ਜਾਂਦੇ ਨੇ। ਸੋ ਆਪਾਂ ਕਿਸੇ ਨੂੰ ਨਹੀਂ ਦੱਸਦੇ ਜੀ? ਨਹੀਂ ਨਹੀਂ, ਤੁਸੀਂ ਮੈਨੂੰ ਦੱਸੋ ਵੀ ਉਹ ਨਾਂ ਕੀ ਸੀ ਘਰ ਵਾਲਾ? ਨਹੀਂ ਜੀ, ਨਹੀਂ ਨਹੀਂ, ਕਿਉਂਕਿ ਮਾਪਿਆਂ ਨੇ ਚੰਗਾ ਹੀ ਰੱਖਿਆ ਹੋਣਾ। ਨਹੀਂ, ਮੈਂ ਉਹ ਨਹੀਂ ਆਊਟ ਕਰ ਸਕਦੀ ਜੀ, ਬਹੁਤ ਫਨੀ ਨਾਮ ਹੈ। ਨਹੀਂ, ਐਡਾ ਵੀ ਫਨੀ ਨਹੀਂ ਹੋਣਾ, ਜਦੋਂ ਮਾਪੇ ਲੈਂਦੇ ਹੋਣਗੇ ਆਫ ਕੋਰਸ ਉਹ ਚੰਗਾ ਲੱਗਦਾ ਹੋਣਾ। ਹਾਂਜੀ, ਚੰਗਾ ਤਾਂ ਲੱਗਦਾ। ਮੈਂ ਐਕਚੁਲੀ ਜੀ ਛੋਟੀ ਹੁੰਦੀ ਹੈਲਦੀ ਬਹੁਤ ਸੀਗੀ। ਅੱਛਾ ਜੀ। ਤੇ ਮੈਨੂੰ ਦਾਦਾ ਜੀ ਨੇ ਰੱਖਿਆ, ਪਤਾ ਨਹੀਂ ਡੈਡ ਨੇ ਰੱਖਿਆ, ਪਿਆਰ ਨਾਲ ਮੱਟ ਮਟਕਾ ਤੇ ਰੁੜਦਾ, ਮੋਟੋ ਵੀ ਕਹਿੰਦਾ ਹੋਣਾ, ਮਟਕਾ ਰੁੜਦਾ ਜਾਂਦਾ, ਮੱਟ ਰੁੜਦਾ ਜਾਂਦਾ। ਸੋ ਕੋਈ ਮੱਟੂ, ਕੋਈ ਮੱਟ, ਕੋਈ ਮਟਕਾ। ਮਟਕਾ ਮਤਲਬ ਬੇਸਿਕਲੀ ਮੈਨੂੰ ਮਟਕਾ ਜ਼ਿਆਦਾ ਘਰੇ ਕਹਿੰਦੇ ਨੇ। ਤੇ ਸਕੂਲੀ ਨਾ ਵੀ ਫਿਰੇ ਹੋਈ ਸੀ? ਸਕੂਲ 'ਚ ਮੱਟੂ ਵੀ ਕਹਿ ਦਿੰਦੇ ਸੀਗੇ। ਅੱਛਾ, ਹਾਂਜੀ। ਤੁਸੀਂ ਹੁਣ ਜ਼ਿਆਦਾ ਇਹ ਗੱਲਾਂ ਤੇ ਜ਼ੋਰ, ਮੇਰਾ ਨਾਮ ਨਾ ਆਊਟ ਕਰੋ। ਅੱਛਾ, ਕਿਤੇ ਮੈਂ ਬਾਹਰ ਨਿਕਲਾਂ ਤਾਂ ਮਟਕਾ ਮਟਕਾ ਚੱਲ ਰਿਹਾ ਹੋਵੇ। ਨਹੀਂ ਨਹੀਂ, ਮਟਕਾ ਨਹੀਂ, ਕਿਉਂਕਿ ਜਿਹੜਾ ਉਹ ਨਾਂ ਹੈ ਉਹ 'ਚ ਸਕੂਨ ਵੱਖਰਾ। ਉਹ ਤਾਂ ਮੈਂ ਹੈਲਦੀ ਬਹੁਤ ਸੀ ਜੀ। ਪਰ ਤੁਸੀਂ ਰੱਖਿਆ ਐਮ ਤੋਂ ਵੀ ਆ ਫਿਰ? ਹਾਂਜੀ, ਐਮ ਤਾਂ ਹਾਂ ਰੱਖਿਆ, ਐਮ ਤਾਂ ਹੀ ਹੈ। ਕੋਈ ਖਾਸ ਰਾਜ ਹੈ? ਨਹੀਂ, ਕੋਈ ਖਾਸ ਰਾਜ ਨਹੀਂ, ਬਸ ਵੈਸੇ ਹੀ ਵਧੀਆ ਲੱਗਦਾ ਮੈਨੂੰ ਅਲਫਾਬੈਟ ਐਮ। ਅੱਛਾ, ਇਹ ਜਿਹੜਾ ਨਾਮਕਰਨ ਤੁਹਾਡਾ ਮਹਿਰੀਨ ਹੋਇਆ, ਹਾਂਜੀ, ਜਿਹੜਾ ਮੈਨੂੰ ਬੜਾ ਖੂਬਸੂਰਤ ਨਾਂ ਲੱਗਿਆ, ਪਿਆਰਾ ਲੱਗਿਆ, ਇਹ ਕਿਹਨਾਂ ਨੇ ਰੱਖਿਆ ਜੀ? ਇਹ ਮੈਂ ਆਪ ਹੀ ਜੀ, ਐਕਚੁਅਲੀ ਲੱਭਿਆ ਸੀ, ਦੱਸਿਆ ਸੀ ਮੋਮ ਹੋਰਾਂ ਨੂੰ, ਤੇ ਫਿਰ ਅਸੀਂ ਆਪ ਹੀ ਸਭ ਨੇ ਡਿਸਕਸ ਫੈਮਿਲੀ 'ਚ ਹੀ। ਅੱਛਾ, ਉਹਨਾਂ ਨੇ ਇਤਰਾਜ਼ ਨਹੀਂ ਕੀਤਾ ਕਿ ਸਾਡੇ ਵਾਲਾ ਨਾਂ ਕੁੜੀਏ, ਉਹ ਨਹੀਂ ਚੰਗਾ ਲੱਗਦਾ? ਨਹੀਂ, ਉਹਨਾਂ ਦਾ ਨਾਂ ਵੀ ਥੋੜ੍ਹਾ ਮੁੰਡਿਆਂ ਵਾਲਾ ਤੇ ਥੋੜ੍ਹਾ ਟੌਮ ਬੋਏ ਜਿਹਾ ਬਣਾਉਂਦਾ ਸੀ, ਮੈਂ ਕਿਹਾ ਇਹ ਨਹੀਂ, ਥੋੜ੍ਹਾ ਕੁੜੀਆਂ ਵਾਲਾ ਹੋਣਾ ਚਾਹੀਦਾ। ਅੱਛਾ, ਤੇ ਹੁਣ ਸਕੂਨ ਹੈ ਇਸ ਨਾਂ ਤੋਂ? ਸਕੂਨ ਹੈ। ਅੱਛਾ, ਕੋਈ ਜ਼ਿੰਦਗੀ 'ਚ ਕਈ ਵਾਰੀ ਹੋਰ ਚੰਗੇ ਇਨਸਾਨ ਮਿਲ ਜਾਂਦੇ ਆ ਜਿਹਨਾਂ ਨਾਲ ਜ਼ਿੰਦਗੀ ਦਾ ਸਾਥ ਨਿਭਾਉਣਾ ਹੁੰਦਾ, ਕੱਲ੍ਹ ਨੂੰ ਕਿਤੇ ਉਹ ਕਹੇ ਨਹੀਂ ਮਹਿਰੀਨ, ਅਗਲੇ ਨੂੰ ਮਨਜ਼ੂਰ ਹੋਵੇ ਨਾ ਹੋਵੇ ਤੇ ਆਉਣ ਵਾਲਾ ਸਮਾਂ ਦੱਸੇਗਾ। ਜਦੋਂ ਸਕੂਲ ਕਾਲਜ ਵਿੱਚ ਆਪਾਂ ਪੜ੍ਹਦੇ ਹਾਂ, ਬਹੁਤ ਸਾਰੇ ਮੈਂ ਵੇਖਿਆ ਬੱਚੇ ਉਦੋਂ ਹੀ ਹੁੰਦੇ ਨੇ ਕਿ ਉਹ ਸਪੋਰਟਸ ਦੇ ਫੀਲਡ ਦੇ ਵਿੱਚ, ਕੋਈ ਐਕਸਟਰਾ ਕੈਰੀਕੁਲਰ ਐਕਟੀਵਿਟੀ ਦੇ ਵਿੱਚ, ਕੋਈ ਡਿਬੇਟ 'ਚ, ਕੋਈ ਕਿਸੇ ਕੰਮ 'ਚ, ਕੋਈ ਕਿਸੇ ਕੰਮ 'ਚ। ਹਾਂਜੀ, ਮਹਿਰੀਨ ਆ ਮਟਕਾ, ਇਹ ਜਣਾ ਛੋਟੀ ਸੀ ਉਦੋਂ, ਕਿਹਨਾਂ ਕੀ ਕੀ ਕਰਿਆ ਕਰਦੇ ਸੀ ਪਲੀਜ਼? ਹਾਂਜੀ, ਉਦੋਂ ਉਦੋਂ ਐਕਚੁਅਲੀ ਮੈਨੂੰ ਇੰਟਰਸਟ ਤਾਂ ਜੀ ਸੀ, ਉਹ ਇੰਟਰਸਟ ਸੀਗਾ ਸਿਰਫ ਮਤਲਬ ਬੰਦ ਦਰਵਾਜ਼ੇ 'ਚ, ਜਿਵੇਂ ਬਾਥਰੂਮ ਦਾ ਸ਼ੀਸ਼ਾ ਹੁੰਦਾ ਅਤੇ, ਜਾਂ ਜਿਵੇਂ ਆਪਣਾ ਰੂਮ 'ਚ ਇਕੱਲੀ ਆ ਜਾਂ ਘਰ ਦੇ ਕਿਤੇ ਗਏ ਹੋਏ ਨੇ ਤਾਂ ਮੰਮਾ ਦੀਆਂ ਚੁੰਨੀਆਂ ਚੰਨੀਆਂ ਚੱਕ ਕੇ ਮੇਕਅਪ ਮੇਕਅਪ ਕਰਕੇ ਕੋਈ ਏਅਰਿੰਗ ਜਾਂ ਟਿੱਕਾ ਬਣਾ ਲਿਆ, ਅਤੇ ਇੱਕ ਉਹ ਪਹਿਲਾਂ ਗਾਣੇ ਚੱਲਦੇ ਹੁੰਦੇ ਸੀ ਆਪਣੇ ਬਾਲੀਵੁੱਡ ਦੇ, ਇੱਥੇ ਬਿੰਦੀਆਂ ਜਿਹੀਆਂ ਲੱਗਦੀਆਂ ਹੁੰਦੀਆਂ, ਲਾਈਆਂ ਹੁੰਦੀਆਂ, ਹੈ ਨਾ,
ਇਹੋ ਕੁਛ ਚੱਲਦਾ ਹੁੰਦਾ ਸੀ ਤੇ ਉਹ ਬਸ ਜਿਵੇਂ ਜਿਵੇਂ ਵੱਡੇ ਹੋਏ ਗਏ ਥੋੜਾ ਥੋੜਾ ਫਿਰ ਕੱਟਦੀਆਂ ਗਈਆਂ ਤੇ ਬਸ ਕਾਲਜ ਯੂਨੀਵਰਸਿਟੀ ਚ ਮੈਂ ਕੁਛ ਵੀ ਨੀ ਕੀਤਾ ਉੱਥੇ ਇਵਨ ਮੇਰੇ ਨਹੀਂ ਇੰਗਲਿਸ਼ ਦੇ ਮੇਰੇ ਇੱਕ ਪ੍ਰੋਫੈਸਰ ਸੀਗੇ ਉਹਨਾਂ ਨੇ ਮੈਨੂੰ ਬਹੁਤ ਕੰਪੈਲ ਕੀਤਾ ਕਿ ਤੂੰ ਮੇਰੇ ਗਿੱਧੇ ਵਾਲੀ ਟੀਮ 'ਚ ਆ ਮੈਂ ਕਿਹਾ ਨਹੀਂ ਸਰ ਮੈਂ ਨਹੀਂ ਗਿੱਧਾ ਕਰਨਾ ਕਹਿੰਦੇ ਨਹੀਂ ਮੈਂ ਤੇਰੀਆਂ ਪ੍ਰੋਕਸੀਆਂ ਲਾ ਦੂੰ ਇੱਦਾਂ ਹੋ ਜੂ ਮੈਂ ਕਿਹਾ ਨਹੀਂ ਮੈਂ ਕਹਿੰਦੇ ਤੂੰ ਸਾਈਡ 'ਤੇ ਖੜੀ ਤਾੜੀਆਂ ਹੀ ਮਾਰੀ ਜਾਈ ਅਤੇ ਮੈਂ ਉੱਥੇ ਕਾਲਜ ਯੂਨੀਵਰਸਿਟੀ ਕੁਛ ਨਹੀਂ ਜੀ ਇੱਦਾਂ ਦਾ ਕੁਛ ਨਹੀਂ ਐਕਸਟਰਾ ਐਕਟੀਵਿਟੀ ਕੋਈ ਨਹੀਂ ਕੋਈ ਨਹੀਂ ਕੀਤੀ ਨਹੀਂ ਅਤੇ ਫਿਰ ਇਹ ਫਿਲਮੀ ਸਫ਼ਰ ਕਿਵੇਂ ਸ਼ੁਰੂ ਹੋ ਗਿਆ ਫਿਲਮੀ ਸਫ਼ਰ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੇਰੇ ਵਾਸ਼ਰੂਮ ਦੇ ਮਿਰਰ ਤੱਕ ਸੀਗਾ ਮੇਰੇ ਬੈਡਰੂਮ ਦੇ ਅਤੇ ਗਾਣੇ ਗੁਣੇ ਜਦੋਂ ਆਉਂਦੇ ਹੁੰਦੇ ਸੀ ਮੈਨੂੰ ਬਹੁਤ ਐਕਸਾਈਟ ਕਰਦੇ ਹੁੰਦੇ ਸੀ ਮੂਵੀਜ਼ ਬਹੁਤ ਦੇਖਦੀ ਹੁੰਦੀ ਸੀ ਮੈਂ ਅਤੇ ਬਸ ਮੈਂ ਗ੍ਰੈਜੂਏਸ਼ਨ ਤੋਂ ਪਹਿਲਾਂ ਵੀ ਇੱਕ ਵਾਰੀ ਪੁੱਛਿਆ ਸੀ ਟਵੈਲਥ ਤੋਂ ਬਾਅਦ ਪੁੱਛਿਆ ਉੱਥੇ ਕੁਛ ਸੀ ਪਟਿਆਲੇ ਕੁਛ ਪੈਂਫਲੇਟ ਆਏ ਸੀ ਕਿ ਕੁਛ ਹੋ ਰਿਹਾ ਸੀ ਮਾਡਲਿੰਗ ਦੇ ਰਿਲੇਟਡ ਹਾਂਜੀ ਮੈਂ ਪਟਿਆਲੇ ਨੂੰ ਅਤੇ ਮਾਡਲਿੰਗ ਦੇ ਰਿਲੇਟਡ ਕੁਛ ਪੈਂਫਲੇਟਸ ਆਏ ਸੀ ਕਿ ਕੁਛ ਕੰਟੈਸਟ ਹੋਣ ਜਾ ਰਿਹਾ ਤਾਂ ਮੈਂ ਉਦੋਂ ਗੱਲ ਕੀਤੀ ਟਵੈਲਥ ਦੀਆਂ ਛੁੱਟੀਆਂ ਸੀ ਅਤੇ ਕਹਿੰਦੇ ਨਹੀਂ ਘਰਦਿਆਂ ਨਾਲ ਕਿ ਮੈਂ ਪਾਰਟੀਸਪੇਟ ਕਰ ਲਾਂ ਤਾਂ ਦੇ ਸੈਡ ਨੋ ਹੈ ਨਾ ਕਿ ਨਹੀਂ ਕਰਨਾ ਫਿਰ ਮੈਂ ਗ੍ਰੈਜੂਏਸ਼ਨ ਤੋਂ ਬਾਅਦ ਇੱਕ ਵਾਰੀ ਮੰਮਾ ਨੂੰ ਕਿਹਾ ਕਿ ਮੈਂ ਐੱਮ ਏ ਥੀਏਟਰ ਕਰ ਲਾਂ ਤਾਂ ਉਦੋਂ ਵੀ ਕਹਿੰਦੇ ਕਿ ਨਹੀਂ ਤੂੰ ਲੋਅ ਹੀ ਕਰ ਅਤੇ ਪੀ ਸੀ ਐੱਸ ਦੀ ਤਿਆਰੀ ਕਰ ਹਾਂਜੀ ਮੈਂ ਐੱਲ ਐੱਲ ਬੀ ਹਾਂ ਜੀ ਅਤੇ ਉਦੋਂ ਮੈਂ ਧੰਦਾ ਕਿਹੜਾ ਫੜ ਲਿਆ ਪੀ ਸੀ ਐੱਸ ਦੀ ਤਿਆਰੀ ਕਰ ਰਹੀ ਸੀ ਉਦੋਂ ਐਕਚੁਅਲੀ ਜੀ ਅਸੀਂ ਮੈਂ ਲੋਅ ਦੇ ਫਸਟ ਈਅਰ 'ਚ ਸੀ ਜਦੋਂ ਮੈਨੂੰ ਇਹ ਚਾਂਸ ਮਿਲਿਆ ਅੱਛਾ ਹਾਂਜੀ ਮੈਂ ਐਕਚੁਅਲੀ ਇੱਕ ਫੰਕਸ਼ਨ 'ਚ ਗਈ ਸੀ ਮੇਰੀ ਸਿਸਟਰ ਮੇਰੇ ਕਜ਼ਨ ਬ੍ਰਦਰ ਦੀ ਮੈਰਿਜ ਸੀਗੀ ਤਾਂ ਉੱਥੇ ਮਾਨ ਸਾਹਿਬ ਆਏ ਹੋਏ ਸੀ ਐਜ਼ ਅ ਸਿੰਗਰ ਹਰਭਜਨ ਮਾਨ ਅੱਛਾ ਜੀ ਐਜ਼ ਅ ਸਿੰਗਰ ਆਏ ਹੋਏ ਸੀ ਤਾਂ ਅਸੀਂ ਕਾਫੀ ਸਾਰੀਆਂ ਕਜ਼ਨ ਸਾਰੀਆਂ ਡਾਂਸ ਕਰ ਰਹੀਆਂ ਸੀਗੀਆਂ ਤਾਂ ਸਾਨੂੰ ਦੋ ਤਿੰਨ ਜਾਣੀਆਂ ਨੂੰ ਸਾਰੇ ਉਹ ਸਟੈਪ ਜੇ ਯਾਦ ਸੀ ਜਿਹੜੇ ਉਹਨਾਂ ਦੇ ਵੀਡੀਓ ਸੌਂਗ ਸੀ ਜਿੱਦਾਂ ਤੇਰੀ ਜੇ ਮੈਂ ਤੁਹਾਨੂੰ ਦੱਸਿਆ ਕਿ ਗਾਣੇ ਗੁਣੇ ਅਸੀਂ ਡਾਂਸ ਕਰਦੇ ਭਿੱਜਗੀ ਕੁੜਤੀ ਲਾਲ ਪਸੀਨੇ ਨਾਲ ਕੁੜੇ ਹਨਾ ਹਾਂ ਪੂਰਾ ਸਾਰਾ ਐਕਸ਼ਨਸ ਕਰ ਰਹੇ ਸੀ ਤਾਂ ਉਹ ਵੀ ਮਤਲਬ ਬੜੇ ਦੇਖੀ ਜਾਣਗੇ ਕੁੜੀਆਂ ਸਾਰੇ ਸਟੈਪ ਯਾਦ ਨੇ ਮੇਰੇ ਵਧੀਆ ਫਿਰ ਅਸੀਂ ਜਦੋਂ ਉੱਥੇ ਲੰਚ ਕਰਨ ਲੱਗੇ ਤਾਂ ਉਹਨਾਂ ਨੇ ਮਤਲਬ ਅਸੀਂ ਸਾਰੀਆਂ ਪਿਕਚਰਸ ਵਗੈਰਾ ਕਰਵਾ ਰਹੀਆਂ ਸੀਗੀਆਂ ਤਾਂ ਉਹਨਾਂ ਨੂੰ ਹਾਂਜੀ ਜਦੋਂ ਅਸੀਂ ਲੰਚ ਕਰਨ ਲੱਗੇ ਪਿਕਚਰਸ ਕਰਵਾ ਰਹੇ ਸੀ ਤਾਂ ਮਿਲੇ ਹਨਾ ਕਿ ਉਹਨਾਂ ਨੇ ਉਦੋਂ ਫਿਰ ਕਿਹਾ ਕਹਿੰਦੇ ਤੁਸੀਂ ਕੁਛ ਯੂਨੀਵਰਸਿਟੀ ਕਾਲਜ ਵੀ ਕਰਦੇ ਹੋ ਕਿ ਤੁਸੀਂ ਵਧੀਆ ਡਾਂਸ ਕੀਤਾ ਹਨਾ ਕਿ ਇੱਧਰ ਫੀਲਡ 'ਚ ਹੈਗੇ ਹੋ ਕੁਛ ਰਿਲੇਟਡ ਅਤੇ ਅਸੀਂ ਕਿਹਾ ਜੀ ਨਹੀਂ ਤਾਂ ਮੰਮਾ ਨਾਲ ਹੀ ਖੜੇ ਸੀ ਮੇਰੇ ਮੰਮਾ ਕਹਿੰਦੇ ਇਹਨੂੰ ਸ਼ੌਂਕ ਬਹੁਤ ਸੀ ਕਿ ਅਸੀਂ ਜਾਣ ਨਹੀਂ ਦਿੱਤਾ ਅਤੇ ਫਿਰ ਉਹ ਮੰਮਾ ਦੀ ਅਤੇ ਉਹਨਾਂ ਦੀ ਆਪਸ 'ਚ ਉਹ ਸਟਾਰਟ ਹੋ ਗਈ ਕਹਿੰਦੇ ਜੀ ਨਹੀਂ ਫੀਲਡ ਤਾਂ ਸਾਰੀਆਂ ਕੰਨ ਮੇਰੇ ਪੂਰੇ ਉੱਧਰ ਮੈਂ ਕਿਹਾ ਵਾਹ ਵਾਹ ਵੈਰੀ ਗੁੱਡ ਆਨ ਦੋ ਅਤੇ ਫਿਰ ਮੰਮਾ ਕਹਿੰਦੇ ਜੀ ਅਸੀਂ ਜਾਣ ਨਹੀਂ ਦਿੱਤਾ ਅਤੇ ਇੱਦਾਂ ਇੱਦਾਂ ਵੀ ਇਹਦਾ ਤਾਂ ਬਹੁਤ ਇੰਟਰਸਟ ਸੀ ਫਿਰ ਉਹ ਹਰਭਜਨ ਕਹਿਣ ਲੱਗ ਗਏ ਕਹਿੰਦੇ ਜੀ ਚਲੋ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੁੰਦੀ ਕਿ ਫੀਲਡ ਸਾਰੀਆਂ ਹੀ ਚੰਗੀਆਂ ਮਾੜੇ ਲੋਕ ਸਾਰੀ ਜਗ੍ਹਾ ਨੇ ਅਤੇ ਤੁਹਾਨੂੰ ਬੱਚਿਆਂ ਨੂੰ ਸਪੋਰਟ ਕਰਨਾ ਚਾਹੀਦਾ ਵੀ ਦੇਖ ਲਓ ਦੱਸ ਦਿਓ ਤੁਸੀਂ ਕਿ ਅਸੀਂ ਹੁਣ ਸਤਰੰਗੀ ਪਿੰਕ 2 ਸੀ ਉਹਨਾਂ ਦੀ ਉਹਦਾ ਗਾਣਾ ਸੀ ਪਰੀ ਪਰਾਉਣੀ ਆਈ ਤਾਂ ਉਹਦੇ ਲਈ ਫਿਰ ਉਹਨਾਂ ਨੇ ਮੈਨੂੰ ਆਫਰ ਕੀਤਾ ਫਿਰ ਹਫ਼ਤੇ ਦਾ ਟਾਈਮ ਸੀਗਾ ਕਹਿੰਦੇ ਦੱਸ ਦਿਓ ਕਾਲ ਕਰਕੇ ਫਿਰ ਮੈਂ ਉਹ ਹਫ਼ਤਾ 4-5 ਦਿਨ ਘਰੇ ਪੂਰਾ ਗਾ ਪਾਇਆ ਕਿ ਫਿਰ ਯੈਸ ਕਰਨੀ ਹੈ ਮੈਂ ਯੈਸ ਕਰਨੀ ਹੈ ਮੈਂ ਯੈਸ ਕਰਾ ਲਈ ਫਿਰ ਬਸ ਉਹ ਪਰੀ ਪਰਾਉਣੀ ਕੀਤੀ ਤਾਂ ਉਹ ਫਿਰ ਮਾਨ ਸਾਹਿਬ ਹੋਰੀ ਮੂਵੀ ਦਾ ਪਲਾਨ ਕਰ ਰਹੇ ਸੀਗੇ ਅਮਿਤੋਜ ਮਾਨ ਅਤੇ ਬਾਬੂ ਸਿੰਘ ਮਾਨ ਜੀ ਨਹੀਂ ਦੂਜੀਆਂ ਵੀ ਵਧੀਆ ਸੀ ਐਕਚੁਅਲੀ ਉਹਨਾਂ ਚੋਂ ਦੋ ਤਿੰਨ ਮੈਰਿਡ ਸੀਗੀਆਂ ਤਿੰਨ ਕੁ ਅਸੀਂ ਅਨਮੈਰਿਡ ਸੀਗੀਆਂ ਸਾਰੀਆਂ ਕਜ਼ਨ ਸੀਗੀਆਂ ਤੇ ਦੋ ਤਿੰਨ ਮੈਰਿਡ ਸੀ ਦੋ ਤਿੰਨ ਅਨਮੈਰਿਡ ਸੀਗੀਆਂ ਤੇ ਮੈਰਿਡ ਨੂੰ ਨਹੀਂ ਚਲਾਉਂਦੇ ਫਿਲਮਾਂ 'ਚ ਮੈਰਿਡ ਨੂੰ ਵੀ ਲੈਂਦੇ ਨੇ ਜੀ ਹੁਣ ਸਰਗੁਣ ਮਹਿਤਾ ਜੀ ਮੈਰਿਡ ਹੀ ਨੇ ਤੇ ਹੋਰ ਵੀ ਹੋਣਗੇ ਤੇ ਨੀਰੂ ਬਾਜਵਾ ਜੀ ਮੈਰਿਡ ਹਾਂਜੀ ਹਾਂਜੀ ਬਿਲਕੁਲ ਆ ਸਕਦੇ ਨੇ ਪਤਾ ਨਹੀਂ ਆਈ ਡੋਨਟ ਨੋ ਜੀ ਲੱਕ ਬਾਈ ਚਾਂਸ ਅੱਛਾ ਉੱਪਰੋਂ ਘੰਟੀ ਵੱਜੀ ਹੋਣੀ ਨਾ ਤੇ ਜਦੋਂ ਤੁਹਾਡੀ ਉਹ ਘੰਟੀ ਉੱਤਰੋਂ ਵੱਜ ਗਈ ਹਾਂਜੀ ਪਹਿਲੀ ਤੁਸੀਂ ਉਹਨਾਂ ਦੀ ਇੱਕ ਸੰਗੀਤ ਕਜੜੀ ਐਲਬਮ ਸੀ ਸਤਰੰਗੀ ਪਿੰਗ 2 ਉਸ ਦੇ ਵਿੱਚ ਕੰਮ ਕੀਤਾ ਹਾਂਜੀ ਉੱਥੇ ਡਾਇਰੈਕਟਰ ਕੌਣ ਸੀ ਜੀ ਗੀਤ ਉੱਥੇ ਸੀਗੇ ਜੀ ਮਨਪ੍ਰੀਤ ਸਿੰਘ ਸੀਗੇ ਅੱਛਾ ਉਹਨਾਂ ਦਾ ਵੀ ਡੈਬਿਊ ਸੀਗਾ ਉਹ ਅੱਛਾ ਹਾਂਜੀ ਤੇ ਤੁਹਾਡਾ ਵੀ ਡੈਬਿਊ ਉਹਨਾਂ ਦਾ ਵੀ ਡੈਬਿਊ ਹਾਂਜੀ ਇੱਕ ਦੂਸਰੇ ਦੀ ਮੰਨਦੇ ਰਹੇ ਪਰ ਦੇਖੋ ਉਹ ਵੀਡੀਓ Song ਨੂੰ ਮਤਲਬ ਅਵਾਰਡ ਮਿਲਿਆ ਸੀ ਜਿਹੜਾ ਹਾ ਪੀਟੀਸੀ ਦਾ ਬੈਸਟ Song ਆਫ ਦਾ ਇਅਰ ਹੁੰਦਾ ਨਾ ਉਹ ਤੁਹਾਡੇ ਕੰਮ ਕਰਕੇ ਮਿਲਿਆ ਜੀ ਨਹੀਂ ਨਹੀਂ ਮੇਰੇ ਕੰਮ ਕਰਕੇ ਨਹੀਂ ਆਬਵੀਅਸਲੀ ਜੀ ਮਤਲਬ ਬਾਬੂ ਸਿੰਘ ਮਾਨ ਜੀ ਦਾ ਲਿਖਿਆ ਹੋਇਆ ਸੀ ਤੇ ਹਰਭਜਨ ਜੀ ਦਾ ਗਾਇਆ ਹੋਇਆ ਸੀ ਦੋਨੋਂ ਤੇ ਉਹ ਮਿਊਜ਼ਿਕ ਟੀ ਸੀਰੀਜ਼ ਐਂਡ ਜੈਦੇਵ ਜੀ ਦਾ ਹੈ ਨਾ ਤੇ ਉਹ ਚੀਜ਼ਾਂ ਹੀ ਬਹੁਤ ਵੱਡੀਆਂ ਨੇ ਤਾਂ ਅਸੀਂ ਵੀ ਵਿੱਚ ਨਾਲ ਰੁੜ ਗਏ ਵਧੀਆ ਹੋ ਗਿਆ ਦੋਸਤੋ ਮਹਿਰੀਨ ਕਾਲੇਕੇ ਦੇ ਨਾਲ ਸਾਡੀ ਇਹ ਮੁਲਾਕਾਤ ਤੁਸੀਂ ਇਸ ਵਕਤ ਪ੍ਰਾਈਮ ਏਸ਼ੀਆ ਟੈਲੀਵਿਜ਼ਨ 'ਤੇ ਵੇਖ ਰਹੇ ਹੋ ਉਮੀਦ ਕਰ ਰਹੇ ਹਾਂ ਕਿ ਤੁਹਾਨੂੰ ਇਹ ਚੰਗੀ ਲੱਗ ਰਹੀ ਹੋਏਗੀ ਤੁਹਾਡਾ ਇਸ ਮੁਲਾਕਾਤ ਇਸ ਗੱਲਬਾਤ ਦੇ ਪ੍ਰਤੀ ਕੀ ਨਜ਼ਰੀਆ ਹੈ ਕੀ ਸੁਝਾਅ ਨੇ ਸਾਡੇ ਤੱਕ ਜ਼ਰੂਰ ਭੇਜਿਆ ਕਰੋ ਅਸੀਂ ਉਡੀਕ ਵਿੱਚ ਰਹਿੰਦੇ ਹਾਂ ਇਸ ਵਕਤ ਸਾਡੀ ਈਮੇਲ ਅਤੇ ਸਾਡਾ ਫੋਨ ਨੰਬਰ ਸਕਰੀਨ ਤੋਂ ਪ੍ਰਾਪਤ ਕੀਤਾ ਜਾ ਸਕਦਾ ਹੈ ਸਮਾਂ ਬ੍ਰੇਕ ਦਾ ਅਸੀਂ ਵਾਪਸ ਆਉਂਦੇ ਹਾਂ
ਦੋਸਤੋ ਇੱਕ ਵਾਰੀ ਫਿਰ ਤੁਹਾਡਾ ਸਭਨਾਂ ਦਾ ਹਾਰਦਿਕ ਸਵਾਗਤ ਹੈ। ਮਹਿਰੀਨ ਕਾਲੇਕੇ ਇਸ ਵਕਤ ਸਾਡੇ ਨਾਲ ਮੁਲਾਕਾਤ ਕਰ ਰਹੇ ਨੇ। ਉਹ ਆਪਣੇ ਅੱਜ ਤੱਕ ਦੇ ਨਿੱਜੀ ਤਜ਼ਰਬਿਆਂ ਦੇ ਮੁਤਾਬਕ ਅਤੇ ਫਿਲਮੀ ਸਫ਼ਰ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰ ਰਹੇ ਨੇ। ਕਈ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋਣਗੀਆਂ ਜਿਹੜੀਆਂ ਤੁਸੀਂ ਮਹਿਰੀਨ ਦੇ ਬਾਬਤ ਪਹਿਲੀ ਵਾਰੀ ਅੱਜ ਦਾ ਇਹ ਪ੍ਰੋਗਰਾਮ ਵੇਖ ਕੇ ਜਾਣ ਸਕੋਗੇ। ਜਿਸ ਤਰ੍ਹਾਂ ਉਹਨਾਂ ਦਾ ਨਾਂ ਕੀ ਸੀ, ਉਹ ਇਸ ਫੀਲਡ ਵਿੱਚ ਆਏ ਕਿਵੇਂ, ਇਹ ਸਾਰੀਆਂ ਗੱਲਾਂ ਬਾਤਾਂ ਹਾਲੇ ਥੋੜ੍ਹੀਆਂ ਹੋਈਆਂ ਨੇ, ਹਾਲੇ ਖੁੱਲ੍ਹ ਖੁੱਲ੍ਹਾ ਕੇ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ। ਪ੍ਰੋਗਰਾਮ ਦੇ ਅਖੀਰ ਤੱਕ ਸਾਡੇ ਨਾਲ ਜੁੜੇ ਰਹੋ। ਮਹਿਰੀਨ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਇੱਕ ਵਿਆਹ 'ਚ ਗਏ, ਵਿਆਹ 'ਚ ਜਾ ਕੇ ਗੱਲ ਬਣ ਗਈ, ਤੁਹਾਡਾ ਕਰੀਅਰ ਸ਼ੁਰੂ ਹੋ ਗਿਆ, ਤੁਸੀਂ ਕਦੇ ਹੁਣ ਬੈਠ ਕੇ ਸੋਚਦੇ ਹੋ? ਕਈ ਵਾਰੀ ਹੁੰਦਾ ਵਿਆਹ ਬਹੁਤ ਨੇੜੇ ਦਾ ਵੀ ਹੁੰਦਾ, ਆਪਾਂ ਜਾਣਾ ਵੀ ਚਾਹੁੰਦੇ ਹਾਂ ਪਰ ਜਾ ਨਹੀਂ ਹੁੰਦਾ, ਜੇ ਉਸ ਵਿਆਹ 'ਚ ਤੁਸੀਂ ਜਾਂਦੇ ਹੀ ਨਾ ਤੇ ਫਿਰ ਮਹਿਰੀਨ ਅੱਜ ਕੀ ਕਰਦੀ ਹੁੰਦੀ? ਮਹਿਰੀਨ ਅੱਜ ਜਾਂ ਤਾਂ ਜੀ ਮਹਿਰੀਨ ਨਾ ਹੁੰਦੀ, PCS ਕੁਛ ਕਿਤੇ ਨਾ ਕਿਤੇ ਕਲੀਅਰ ਹੋ ਗਿਆ ਹੁੰਦਾ, ਜਾਂ ਫਿਰ ਲਾਅ ਪ੍ਰੈਕਟਿਸ ਕਰ ਰਹੀ ਹੁੰਦੀ, ਬਸ LLB ਕੀਤੀ ਹੋਈ ਸੀਗੀ, ਜਾਂ LLM ਕਰ ਰਹੀ ਹੁੰਦੀ, ਜਾਂ ਕੁਛ ਅੱਗੇ PCS ਵਗੈਰਾ ਦੀ ਪ੍ਰੈਪਰੇਸ਼ਨ ਚੱਲ ਰਹੀ ਹੁੰਦੀ। ਆਮ ਤੌਰ ਤੇ ਕਹਿੰਦੇ ਨੇ ਵਿਆਹ ਵੀ ਹੋ ਗਿਆ ਹੁੰਦਾ, ਜੌਬ ਵੀ ਲੱਗ ਗਈ ਹੁੰਦੀ, ਕਾਫੀ ਕੁਛ ਚੇਂਜ ਹੋ ਜਾਣਾ ਸੀ। ਇਹ ਚੰਗਾ ਹੋਇਆ ਜਾਂ ਮਾੜਾ? ਚੰਗਾ ਹੋ ਗਿਆ, ਚੰਗਾ ਹੋ ਗਿਆ, ਦੇਖੋ ਚੰਗਾ ਹੋ ਗਿਆ। ਅੱਛਾ, ਮੇਰੇ ਫੈਮਲੀ ਐਕਚੁਲੀ ਜੀ ਥੋੜ੍ਹੀ ਜਿਹੀ ਕੰਪੀਟੀਟਿਵ ਜੀ ਬਹੁਤ ਹੈ ਪੜ੍ਹਾਈ ਨੂੰ ਲੈ ਕੇ। ਐਕਚੁਲੀ ਮੇਰੇ ਸਾਰੇ ਕਜ਼ਨਸ, ਬ੍ਰਦਰ ਸਿਸਟਰ ਸਾਰੇ ਮਤਲਬ ਬਹੁਤ ਵਧੀਆ, ਜਿਵੇਂ ਕੋਈ ਪ੍ਰੋਫੈਸਰ ਹੈ, ਕੋਈ ਡਾਕਟਰ ਹੈ, ਕੋਈ ਇੰਜੀਨੀਅਰ ਹੈ, ਇੱਦਾਂ ਦਾ ਸਾਡਾ ਫੈਮਲੀ ਬੈਕਗਰਾਊਂਡ ਹੈ। ਤਾਂ ਈਵਨ ਮੈਂ ਲਾਸਟ ਈਅਰ ਜਿਵੇਂ ਮੇਰਾ ਹਾਣੀ ਤੋਂ ਬਾਅਦ ਗੈਪ ਪੈ ਗਿਆ, ਤਾਂ ਮੇਰੇ ਮਦਰ ਨੇ ਦੁਬਾਰਾ ਸਟਾਰਟ, ਤੂੰ PCS ਦੀ ਤਿਆਰੀ ਕਰ। ਮੈਂ ਕਿਹਾ ਹੁਣ ਮੈਂ ਕਿੱਥੇ ਕਿਤਾਬਾਂ ਪੜ੍ਹ ਲਊ, ਤੁਸੀਂ ਕਹਿ ਜਿਹੀਆਂ ਗੱਲਾਂ ਕਰਦੇ ਹੋ, ਨਹੀਂ ਨਹੀਂ ਤੂੰ ਇੱਕ ਵਾਰੀ PCS ਦਾ ਜ਼ਰੂਰ ਦੇ। ਖੁਦ ਜ਼ਿਕਰ ਕੀਤਾ ਕਿ ਹਾਣੀ ਤੋਂ ਬਾਅਦ ਕਾਫੀ ਗੈਪ ਪੈ ਗਿਆ, ਕਾਰਨ ਜੀ ਇੱਕ ਤਾਂ ਪਹਿਲਾਂ ਤਾਂ ਇਹ ਸੀਗਾ ਕਿ ਆਪ ਨੂੰ ਨਹੀਂ ਸੀ ਪਤਾ ਕਿੱਦਾਂ ਚੱਲਣਾ ਹੈ ਨਾ, ਕਿਉਂਕਿ ਸਟਾਰਟ ਐਡੀ ਵੱਡੀ ਫਿਲਮ ਨਾਲ ਹੋਇਆ, ਤਾਂ ਕੁਛ ਆਪ ਨੂੰ ਵੀ ਨੌਲੇਜ ਨਹੀਂ ਸੀਗੀ। ਤਾਂ ਸੈਕਿੰਡਲੀ ਇਹ ਹੋਇਆ ਕਿ ਜੋ ਚੀਜ਼ਾਂ ਆਈਆਂ ਉਹਨਾਂ 'ਚ ਕਿਤੇ ਨਾ ਕਿਤੇ ਸਟੋਰੀ ਨਹੀਂ ਸੀ ਪਸੰਦ ਆਉਂਦੀ, ਕਿਤੇ ਟੀਮ ਨਹੀਂ ਸੀ ਪਸੰਦ ਆਉਂਦੀ, ਕਿਤੇ ਆਪਣਾ ਰੋਲ ਨਹੀਂ ਸੀ ਪਸੰਦ ਆਉਂਦਾ, ਸੋ ਕਿਤੇ ਕਾਸਟ ਨਹੀਂ ਸੀ ਪਸੰਦ ਆਉਂਦੀ, ਕੁਛ ਨਾ ਕੁਛ ਕੁਛ ਨਾ ਕੁਛ ਪਤਾ ਨਹੀਂ। ਮਹਿਰੀਨ ਕੀ ਚਾਹੁੰਦੀ ਹੈ, ਕਿਹੜੀ ਚੀਜ਼ ਚਾਹੁੰਦੀ ਹੈ? ਕੀ ਮੇਰਾ ਸਟਾਰਟ ਐਕਚੁਅਲੀ ਇੰਨਾ ਵਧੀਆ ਹੋ ਗਿਆ, ਸੋ ਉਹਦੇ 'ਚ ਮੈਨੂੰ ਕਰਨ ਲਈ ਵੀ ਕਾਫੀ ਕੁਛ ਸੀ। ਮੈਂ ਦੋ ਸ਼ੇਡਸ ਨਿਭਾਏ ਨੇ, ਤਾਂ ਇੱਕ 864 ਤੇ ਇੱਕ ਪ੍ਰੈਜ਼ੈਂਟ ਦਾ, ਉਹ ਚੀਜ਼ ਹੋ ਗਈ। ਤੇ ਉਸ ਤੋਂ ਅੱਗੇ ਵੀ ਮਤਲਬ ਇੱਕ ਹੀਰੋਇਨ ਦੇ ਵਿੱਚ ਮੈਨੂੰ ਅਮਿਤੋਜ ਜੀ ਨੇ ਦੱਸਿਆ, ਮੈਨੂੰ ਬਾਕੀ ਜ਼ਿਆਦਾ ਨੌਲੇਜ ਨਹੀਂ ਪੰਜਾਬੀ ਦੇ ਹੁਣ ਤੱਕ ਦਾ ਸਿਨੇਮਾ ਕਿੱਦਾਂ ਰਿਹਾ, ਕਹਿੰਦੇ ਕਿ ਫਸਟ ਟਾਈਮ ਮਤਲਬ ਕਿਸੇ ਹੀਰੋਇਨ ਤੇ ਇੰਟਰੋਡਕਸ਼ਨ ਸੌਂਗ ਰੱਖਿਆ ਗਿਆ, ਹੀਰ ਸਲੇਟੀ ਆਈ। ਤਾਂ ਇੱਕ ਮੈਂ ਯਸ਼ ਚੋਪੜਾ ਜੀ ਦੀ ਬਹੁਤ ਵੱਡੀ ਫੈਨ ਆ ਜੀ, ਤੇ ਮਤਲਬ ਉਹ ਫੀਲਿੰਗ ਜੀ ਲੈਂਦੀ ਹੁੰਦੀ ਸੀ ਮੈਂ, ਤੇ ਉਹ ਸਾਰਾ ਕੁਛ ਹੋਇਆ ਉਹਦੇ 'ਚ। ਅੱਛਾ, ਤੇ ਪੂਰਾ ਇੰਟਰੋਡਕਸ਼ਨ ਵਾਲਾ ਸੌਂਗ, ਤਾਰੀਫਾਂ, ਤੇ ਸੋ ਸਾਰਾ ਕੁਛ ਉਹਦੇ 'ਚ ਪੂਰਾ ਹੋ ਗਿਆ, ਜੋ ਕੁਛ ਸੋਚਿਆ ਹੋਇਆ ਸੀ ਨਾ ਕਿ ਇੱਦਾਂ ਦੀ ਹੋਣੀ ਚਾਹੀਦੀ ਹੈ। ਆਮ ਤੌਰ 'ਤੇ ਕੁੜੀਆਂ ਜਦੋਂ ਹੀਰੋਇਨ ਦੇ ਰੂਪ ਵਿੱਚ ਆਉਂਦੀਆਂ, ਚਾਹੇ ਉਹ ਡੈਬਿਊ ਕਰ ਰਹੀ ਹੈ ਹੁਣ, ਚਾਹੇ ਉਹਨਾਂ ਦੇ ਪਹਿਲਾਂ ਕੋਈ ਫਿਲਮਾਂ ਆ ਚੁੱਕੀਆਂ ਹੋਣ, ਆਮ ਤੌਰ 'ਤੇ ਹੁੰਦਾ ਜੇ ਉਹਨਾਂ ਨੂੰ ਇੱਕੋ ਹੀ ਰੋਲ ਮਿਲਦਾ, ਤੁਸੀਂ ਡਬਲ ਸ਼ੇਡ ਉਹਦੇ ਵਿੱਚ ਕੀਤਾ, ਕਿੰਨਾ ਔਖਾ ਸੀ ਕੰਮ ਨਿਭਾਉਣਾ? ਔਖਾ ਤਾਂ ਸੀ ਜੀ, ਪਰ ਚੈਲੰਜਿੰਗ ਸੀ, ਵਧੀਆ ਸੀ, ਕੁਛ ਕਰਨ ਲਈ ਤਾਂ ਸੀ ਐਟਲੀਸਟ, ਅਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਸ਼ਾਇਦ ਉਸ ਤੋਂ ਅੱਗੇ ਤਾਂ ਹੀ ਨਹੀਂ, ਮੈਨੂੰ ਜਿਵੇਂ ਨੋਰਮਲ ਜੀ ਕੋਈ ਸਕ੍ਰਿਪਟ ਆਉਂਦੀ ਹੈ ਜਾਂ ਕੋਈ ਸਟੋਰੀ ਆਉਂਦੀ ਹੈ ਤਾਂ ਮੈਨੂੰ ਲੱਗਦਾ ਹੁੰਦਾ ਕਿ ਮੈਂ ਕਰੂੰਗੀ ਕਿ ਇਹਦੇ 'ਚ ਕਰਨ ਲਈ ਕੀ ਹੈ, ਕਿਉਂਕਿ ਇੱਕ ਗਾਣਾ ਹੈ ਜੀ ਤੁਹਾਡਾ ਹੀਰੋ ਨਾਲ, ਅਤੇ ਬਸ ਥੋੜ੍ਹੇ ਉਹ ਹੈਗਾ ਕਿ ਤੁਹਾਨੂੰ ਮਨਾਊਗਾ, ਤੁਹਾਡੇ ਕਾਲਜ 'ਚ ਤੁਸੀਂ ਰੁਸਣਾ ਹੈ, ਤੁਸੀਂ ਹਾਂ ਬਸ ਇੱਦਾਂ ਦੋ ਚਾਰ ਲੈ ਦੇ ਕੇ ਇੱਦਾਂ ਦੀਆਂ ਚੀਜ਼ਾਂ, ਤਾਂ ਉਹ ਫਿਰ ਸੋ ਲੱਗਿਆ ਸਮਟਾਈਮਸ ਕਿ ਨਹੀਂ ਹੋਇਆ। ਤਾਂ ਉਹਦੇ 'ਚ ਵੀ ਇਹੋ ਜਿਹਾ ਕੁਛ ਹੈਗਾ ਜੀ ਕਿਹਦੇ 'ਚ? ਹਾਂ ਉਹਦੇ 'ਚ ਹੈ, ਪਰ ਉਹ 'ਚ ਥੋੜ੍ਹਾ ਜਿਹਾ ਜ਼ਿਆਦਾ ਖਿੱਚਿਆ ਗਿਆ। ਅੱਛਾ, ਉਹ ਤਾਂ ਚਲੋ ਹੁੰਦਾ ਹੀ ਹੈ, ਰੋਮਾਂਟਿਕ ਹੈ ਤਾਂ ਮਤਲਬ ਰੋਮਾਂਸ ਤਾਂ ਹੁੰਦਾ ਹੀ ਹੈ। ਹੁਣ ਤੁਸੀਂ ਬਿਲਕੁਲ ਨਵੇਂ ਸੀ, ਇਹ ਕੰਮ ਨਾ ਸਕੂਲ ਪੱਧਰ 'ਤੇ ਕੀਤਾ, ਕਾਲਜ ਪੱਧਰ 'ਤੇ ਨਹੀਂ ਹੋਇਆ, ਯੂਨੀਵਰਸਿਟੀ ਪੱਧਰ 'ਤੇ ਨਹੀਂ ਹੋਇਆ, ਅਮਿਤੋਜ ਮਾਨ ਜੀ ਨੂੰ ਕਿੰਨਾ ਔਖਾ ਕੀਤਾ ਫਿਰ ਤੁਸੀਂ, ਕਿਉਂਕਿ ਕੰਮ ਪਤਾ ਹੀ ਤੁਹਾਨੂੰ ਕੋਈ ਨਹੀਂ? ਉਹ ਐਕਚੁਅਲੀ ਹੁਣ ਵੀ ਇਹ ਗੱਲ ਕਹਿੰਦੇ ਹੁੰਦੇ ਨੇ ਕਿ ਡਾਇਰੈਕਟਰ ਦੇ ਸਾਹਮਣੇ ਜਿੰਨੇ ਕੁ ਤੁਸੀਂ ਫਰੈਸ਼ ਰਹੋ ਉਹ ਬੈਟਰ ਹੈ। ਤਾਂ ਮੈਨੂੰ ਉਸ ਟਾਈਮ ਵੀ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਤੂੰ ਮਤਲਬ ਆਪਣੇ ਕਦੇ ਦਿਮਾਗ ਨੂੰ ਨਾ ਇਹ ਚੀਜ਼ ਚੜ੍ਹਾ ਲਈ ਕਿ ਮੈਂ ਐਕਟਰ ਹਾਂ ਜਾਂ ਮੈਂ ਕੁਛ ਹਾਂ ਜਾਂ ਮੈਂ ਸਟਾਰ ਹਾਂ ਜਾਂ ਇਹ ਵੋ। ਕਹਿੰਦੇ ਕਿਉਂਕਿ ਇੱਕ ਡਾਇਰੈਕਟਰ ਨੂੰ ਇੱਕ ਰੋਅ ਮਟੀਰੀਅਲ ਚਾਹੀਦਾ ਹੁੰਦਾ, ਕਿਉਂਕਿ ਉਹਨੇ ਆਪਣਾ ਕਰੈਕਟਰ ਤੁਹਾਡੇ 'ਚੋਂ ਕੱਢਣਾ ਹੈ। ਬਿਲਕੁਲ ਬਿਲਕੁਲ, ਅਤੇ ਤੁਹਾਨੂੰ ਉਹ ਮਹਿਰੀਨ ਨਾ ਹੋਵੇ ਉਸ ਵਕਤ, ਉਸ ਵਕਤ ਮਹਿਰੀਨ ਨਹੀਂ ਹੋਣੀ ਚਾਹੀਦੀ। ਸੋ ਡਾਇਰੈਕਟਰ ਲਈ ਰੋਅ ਚੰਗਾ ਵੀ ਹੁੰਦਾ, ਬਟ ਕੁਛ ਟੈਕਨੀਕਲ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਉਹ ਮਤਲਬ ਸਮਝਾਈ ਗਏ ਟਾਈਮ 'ਤੇ। ਇੱਕ ਸਾਡੀ 1 ਵੀਕ ਲਈ ਵਰਕਸ਼ਾਪ ਵੀ ਲੱਗੀ ਸੀਗੀ,
ਮੁੰਬਈ ਹਾਂ ਜਦੋਂ ਮੂਵੀ ਸਾਰਾ ਕੁਝ ਫਾਈਨਲ ਹੋ ਗਿਆ ਸਾਰਾ ਕੁਝ ਡਨ ਹੋ ਗਿਆ ਕਿ ਆਫਟਰ ਮੰਥ ਸ਼ੂਟ ਸਟਾਰਟ ਹੈ ਤਾਂ ਉਸ ਤੋਂ ਪਹਿਲਾਂ ਸਾਡੀ ਵਰਕਸ਼ਾਪ ਲੱਗੀ ਸੀ 1 week ਤੇ ਉਹਦੇ 'ਚ ਜਿਹੜੇ ਜਿਵੇਂ ਥੋੜ੍ਹੇ ਜਿਹੇ ਜ਼ਿਆਦਾ ਸੀਨ ਸੀਗੇ ਜਿਹੜੇ ਤੁਹਾਡੇ ਉਹਨਾਂ ਨੂੰ ਲੱਗਦਾ ਸੀ ਕਿ ਇਹ ਚੀਜ਼ਾਂ ਟਾਈਮ ਲੈਣਗੀਆਂ ਜਾਂ ਇਹਨਾਂ ਸੀਨਸ ਨਾਲ ਕੰਫਰਟੇਬਲ ਹੋਣਾ ਜ਼ਰੂਰੀ ਹੈ ਜਿਵੇਂ ਰੋਮਾਂਟਿਕ ਸੀਨ ਸੀ ਸੋ ਫਿਰ ਉਹਨਾਂ ਦੀ ਪ੍ਰੈਕਟਿਸ ਹੋਈ ਤਾਂ ਹਰਭਜਨ ਮਾਨ ਜੀ ਦਾ ਵੀ ਕਿਉਂਕਿ ਹੁਣ ਤੱਕ ਜਿੰਨੀਆਂ ਵੀ ਮੂਵੀਜ਼ ਆਈਆਂ ਉਹਨਾਂ 'ਚ ਇੰਨਾ ਡੀਪਲੀ ਰੋਮਾਂਸ ਦਿਖਾਇਆ ਹੀ ਨਹੀਂ ਤੇ ਇਹਦੇ 'ਚ ਹਾਣੀ 'ਚ ਥੋੜਾ ਜ਼ਿਆਦਾ ਹਾਈਲੀ ਰੋਮਾਂਟਿਕ ਸੀਗਾ ਤਾਂ ਹਾਣ ਨੂੰ ਹਾਣ ਮਿਲਿਆ ਹਾਂਜੀ ਉਹਦੇ ਵਿੱਚ ਬਾਕੀ ਫਿਲਮਾਂ ਦੇ ਨਾਲੋਂ ਮੈਂ ਸੋਚਦਾ ਵੀ ਕਾਫੀ ਵਧੀਆ ਤੇ ਬਿਹਤਰ ਫਿਲਮ ਸੀ ਤੁਸੀਂ ਕਦੀ ਮਹਿਸੂਸ ਕੀਤਾ ਕਿ ਜਦੋਂ ਹਾਣੀ ਫਿਲਮ ਆ ਗਈ ਉਹ ਇੱਕ ਪੁਰਾਣੇ ਜ਼ਮਾਨੇ ਦੀ ਗੱਲ ਹੋਈ ਉਹ ਤੋਂ ਬਾਅਦ ਪੁਰਾਣਾ ਕੁਝ ਬਹੁਤ ਚੇਪਿਆ ਗਿਆ ਬਹੁਤ ਹਾਂਜੀ ਜਦੋਂ ਅੰਗਰੇਜ਼ ਆਈ ਆ ਉਦੋਂ ਮਤਲਬ ਅਮਿਤੋਜ ਜੀ ਨਾਲ ਮੇਰੀ ਜਿਵੇਂ ਗੱਲ ਹੁੰਦੀ ਹੋਈ ਰਹਿੰਦੀ ਆ ਹੁਣ ਤੱਕ ਵੀ ਇਨ ਟੱਚ ਤਾਂ ਹੈਗੀ ਹੀ ਆ ਤਾਂ ਉਸ ਟਾਈਮ ਵੀ ਗੱਲ ਹੋਈ ਕਹਿੰਦੇ ਕਿ ਆਪਣੇ ਮਤਲਬ ਕਾਫੀ ਸਾਡੇ ਜਿਹੜੇ ਟੈਕਨੀਕਲ ਐਕਸਪਰਟ ਸੀ ਜਾਂ ਜਿਹੜਾ ਲੋਕੇਸ਼ਨ ਵਾਲੇ ਲਾ ਲਓ ਤਾਂ ਉਹਨਾਂ ਨੂੰ ਕਾਲਸ ਵੀ ਆਈਆਂ ਲੋਕੇਸ਼ਨਸ ਲਈ ਤਾਂ ਕਿਤੇ ਨਾ ਕਿਤੇ ਮਤਲਬ ਉੱਥੋਂ ਇੰਸਪਾਇਰਡ ਸੀਗੀ ਹਾਣੀ ਹਾਣੀ ਤੋਂ ਇੰਸਪਾਇਰਡ ਅੱਗੇ ਫਿਰ ਉਹ ਸਾਰਾ ਹਾਣੀ ਹੀ ਮਤਲਬ ਆਈ ਸੀ ਇਹ ਚੀਜ਼ ਲੈ ਕੇ ਕਿ ਪੁਰਾਣੀ ਪੁਰਾਣਾ ਪੰਜਾਬ ਤਾਂ ਉਸ ਤੋਂ ਬਾਅਦ ਸਟਿਲ ਹੁਣ ਤੱਕ ਚੱਲੇ ਜਾਂਦਾ ਐਂਡ ਮੰਜੇ ਬਿਸਤਰੇ ਸਟਿਲ ਪੁਰਾਣਾ ਪਾਰਟ ਆ ਤੁਸੀਂ ਸ਼ੁਰੂਆਤ ਕੀਤੀ ਇੱਕ ਮਿਊਜ਼ਿਕ ਵੀਡੀਓ ਤੋਂ ਹਾਂਜੀ ਬਹੁਤ ਸਾਰੇ ਕਲਾਕਾਰ ਨੇ ਮੋਸਟਲੀ ਜੇ ਆਪਾਂ 90% ਕਹਿੰਦਾ ਸ਼ਾਇਦ ਮੈਂ ਗਲਤ ਨਹੀਂ ਹੋਣਾ ਪੰਜਾਬੀ ਇੰਡਸਟਰੀ ਦੇ ਵਿੱਚ ਫਿਲਮ ਇੰਡਸਟਰੀ ਦੇ ਵਿੱਚ ਕਲਾਕਾਰ ਹੀ ਹੈ ਇੱਕ ਦੋ ਗੀਤ ਬਣਾਉਂਦੇ ਆ ਕਹਿੰਦੇ ਯਾਰ ਮੈਂ ਤਾਂ ਗੀਤ 'ਚ ਬਹੁਤ ਵਧੀਆ ਲੱਗਦਾ ਸੀ ਅਤੇ ਹੁਣ ਮੈਂ ਹੀਰੋ ਆਉਣਾ ਚਾਹੀਦਾ ਚਾਰ ਪੈਸੇ ਵੀ ਬਣਾ ਲੈਂਦੇ ਆ ਕੋਲੋਂ ਫਿਰ ਲਾ ਕੇ ਉਹ ਉਜਾੜਾ ਵੀ ਕਰ ਲੈਂਦੇ ਹਾਂਜੀ ਜੂਆ ਜ਼ਿੰਦਗੀ ਹੈ ਹੀ ਐਕਚੁਅਲੀ ਜੂਆ ਤਾਂ ਫਿਰ ਜਿੱਧਰ ਮਰਜ਼ੀ ਲਾ ਲਓ ਹੁਣ ਜਦੋਂ ਤੁਹਾਡੇ ਮੰਮੀ ਤੁਸੀਂ ਕਹਿੰਦੇ ਹੋ ਕਿ ਉਹਨਾਂ ਨੇ ਕਿਹਾ ਕਿ ਨਹੀਂ ਪਹਿਲਾਂ ਕੁੜੀ ਨਹੀਂ ਸੀ ਫਿਰ ਹਰਭਜਨ ਮਾਨ ਉਹਨਾਂ ਦੀ ਗੁਫ਼ਤਗੂ ਹੋ ਰਹੀ ਹੈ ਤੁਸੀਂ ਸੁਣ ਵੀ ਰਹੇ ਹੋ ਕੰਨ ਤੁਹਾਡਾ ਉੱਧਰ ਅੱਖਾਂ ਵੀ ਤੁਹਾਡੀਆਂ ਇੱਧਰ ਉੱਧਰ ਦੇਖ ਕੇ ਵਿੱਚ ਚੋਰੀ ਮੋਰੀ ਉੱਧਰ ਦੇਖ ਰਹੇ ਹੋ ਜਦੋਂ ਤੁਹਾਡੀ ਪਹਿਲੀ ਉਹ ਮਿਊਜ਼ਿਕ ਵੀਡੀਓ ਆਈ ਹਾਂਜੀ ਕਿਉਂਕਿ ਘਰ ਦੇ ਬਹੁਤ ਤੁਹਾਨੂੰ ਜੱਜ ਕਰਦੇ ਆ ਘਰ ਦੇ ਸੋਚਦੇ ਆ ਕਿ ਹੁਣ ਕੁੜੀ ਨੂੰ ਅੱਗੇ ਭੇਜੀਏ ਜਾਂ ਕਹੀਏ ਭਾਈ ਘਰ ਬਹਿ ਜਾ ਹੁਣ ਜਾਂ ਤਾਂ LLB ਕਰ ਲੈ ਜਾਂ ਐਗਜ਼ਾਮ ਲਿਖ ਲੈ ਉਹਨਾਂ ਦਾ ਕੀ ਰਿਐਕਸ਼ਨ ਸੀ ਉਹ ਗੀਤ ਦੇਖ ਕੇ ਉਹਨਾਂ ਦਾ ਉਹ ਗੀਤ ਦੇਖ ਕੇ ਰਿਐਕਸ਼ਨ ਸੀ ਕਿ ਇੱਕ ਤਾਂ ਮਤਲਬ ਟੂ ਮੱਚ ਵੀਡੀਓ ਸੌਂਗਸ ਨਹੀਂ ਕਰਨੇ ਅਤੇ ਪਲੱਸ ਆਪਣੀ ਪੜ੍ਹਾਈ ਖਤਮ ਕਰਨੀ ਹੈ ਕੰਪਲੀਟ ਕਰਨੀ ਹੈ ਕਿਉਂਕਿ ਮੈਂ ਉਦੋਂ ਆਲਮੋਸਟ ਮਿਡ 'ਚ ਪਹੁੰਚ ਚੁੱਕੀ ਸੀ ਮੇਰੇ 3 semester ਹੋ ਚੁੱਕੇ ਸੀ ਲਾਅ ਦੇ ਅਤੇ 3 ਰਹਿ ਗਏ ਸੀਗੇ ਅਤੇ ਬਸ ਉਹਨਾਂ ਦਾ ਮੇਨ ਇਹੀ ਸੀਗਾ ਕਿ ਪੜ੍ਹਾਈ ਕੰਪਲੀਟ ਕਰਨੀ ਹੈ ਇਨ ਬਿਟਵੀਨ ਛੱਡਣੀ ਨਹੀਂ ਹੈਗੀ ਮਤਲਬ ਸਭ ਤੋਂ ਵੱਡੀ ਗੱਲ ਇਹ ਹੈ ਕਿਉਂਕਿ ਗਾਣੇ ਤੋਂ ਬਾਅਦ ਹੀ ਇਮੀਡੀਏਟ ਮੂਵੀ ਮਿਲ ਗਈ ਸੀਗੀ 15 ਕੁ ਦਿਨਾਂ ਬਾਅਦ ਆਏ ਗਏ ਤਾਂ ਮੂਵੀ ਲਈ ਯੈਸ ਹੋ ਗਈ ਸੀ 10 ਕੁ ਦਿਨਾਂ ਬਾਅਦ ਤਾਂ ਮੂਵੀ ਓਬਵੀਅਸਲੀ 40-45 ਡੇਜ਼ ਹੈ ਨਾ ਫਿਰ ਅੱਗੇ ਡਬਿੰਗ ਤੋਂ ਪਹਿਲਾਂ ਮੇਰੇ ਇਗਜ਼ਾਮ ਸੀਗੇ ਹੈ ਨਾ ਮੂਵੀ ਤੋਂ ਇਮੀਡੀਏਟ ਬਾਅਦ ਮਤਲਬ ਸ਼ੂਟਿੰਗ ਤੋਂ ਇਮੀਡੀਏਟ ਬਾਅਦ ਮੇਰੇ ਇਗਜ਼ਾਮ ਸੀਗੇ ਤਾਂ ਮਤਲਬ ਉਦੋਂ ਫਿਰ ਉਹ ਪੂਰਾ ਸਟ੍ਰਿਕਟ ਹੋਣ ਕਿ ਤੂੰ ਫਿਲਮ ਕੱਢ ਕੇ ਆ ਦਿਮਾਗ 'ਚੋਂ ਅਤੇ ਜਦੋਂ ਮੈਂ ਇਗਜ਼ਾਮ ਵੀ ਦੇਣ ਜਾਇਆ ਕਰਾਂ ਹੈ ਨਾ ਜਿਵੇਂ ਵੀਡੀਓ ਤਾਂ ਆ ਹੀ ਚੁੱਕੀ ਸੀ ਤਾਂ ਫਿਰ ਥੋੜ੍ਹਾ ਮਤਲਬ ਮੈਂ ਤਾਂ ਆਪਣਾ ਕਰਕੇ ਹੀ ਆ ਜਾਇਆ ਕਰਾਂ ਤਾਂ ਥੋੜ੍ਹਾ ਸੀ ਅੱਛਾ ਤੂੰ ਵੀਡੀਓ ਕੀ ਹੈ ਨਾ ਅਭੀ ਤੂੰ ਕਲਾਸਮੇਟ ਥੋੜ੍ਹਾ ਸਟਾਰਡਮ ਜਿਹਾ ਹੋ ਗਿਆ ਸੀ ਤਾਂ ਚਲੋ ਇਗਜ਼ਾਮ ਤਾਂ ਫਿਰ ਦੇਣੀ ਕਿਵੇਂ ਲੱਗਦਾ ਹੁੰਦਾ ਸੀ ਵਧੀਆ ਲੱਗਦਾ ਸੀ ਕੋਈ ਵੀ ਚੌੜਾ ਜਿਹਾ ਹੋ ਕੇ ਤੁਰਦਾ ਫਿਰ ਬੰਦਾ ਫਿਰ ਉਹ ਦਿਮਾਗ 'ਚੋਂ ਕੱਢਣੀ ਕਿ ਨਹੀਂ ਕੁਐਸਚਨ ਲਿਖਣਾ ਹੈ ਆਨਸਰ ਲਿਖਣਾ ਹੈ ਫਿਰ ਫਟਾਫਟ ਕਰਨਾ ਆਪਣਾ ਪੇਪਰ ਕਿਤੇ ਨਾ ਕਿਤੇ ਤੁਸੀਂ ਸੱਚੀ ਦੱਸਿਓ ਤੁਸੀਂ ਪਹਿਲਾਂ ਫਸਟ ਈਅਰ ਜਦੋਂ ਕੀਤਾ ਉਦੋਂ ਇਸ ਤਰ੍ਹਾਂ ਕੋਈ ਸਿਲਸਿਲਾ ਨਹੀਂ ਸੀ ਤੁਹਾਡੀ ਸਟੱਡੀ 'ਤੇ ਤੁਹਾਡੇ ਗ੍ਰੇਡਸ 'ਤੇ ਕੋਈ ਅਸਰ ਪਿਆ ਜਾਣਾ ਹਾਂਜੀ ਦੋ ਸਫਲੀਆਂ ਆਈਆਂ 100% ਮੈਂ ਸੋਚਦਾ ਸੀ ਨਹੀਂ ਉਹ ਇੱਦਾਂ ਨਹੀਂ ਆਈਆਂ ਇੱਦਾਂ ਨਹੀਂ ਆਈਆਂ ਐਕਚੁਅਲੀ ਕੀ ਸੀ ਜਦੋਂ ਪਰੀ ਬਰਾਣੀ ਦੀ ਸ਼ੂਟ ਸੀ ਨਾ ਤਾਂ ਉਦੋਂ ਸ਼ੂਟ ਦੇ ਵਿੱਚ ਮੇਰਾ ਐਗਜ਼ਾਮ ਆ ਗਿਆ ਨਹੀਂ ਐਕਚੁਅਲੀ ਵੈਸੇ ਮਾਨ ਸਾਹਿਬ ਨੇ ਪੂਰਾ ਕੋਆਪਰੇਟ ਕੀਤਾ ਕਿ ਕਹਿੰਦੇ ਤੂੰ ਜਾ ਅਤੇ ਇਵਨ ਐਗਜ਼ਾਮ ਦੇ ਕੇ ਆ ਕੋਈ ਨਹੀਂ 2-3 ਘੰਟੇ ਹੀ ਨੇ 9-12 ਐਗਜ਼ਾਮ ਹੁੰਦਾ ਕਿ ਉਹਨੀ ਦਾ ਮੇਰੇ ਪਾਰਟ ਲੈ ਲੈਣਗੇ ਹੈ ਨਾ ਉਹ ਸਿੰਕ ਵਗੈਰਾ ਜਿਵੇਂ ਹੁੰਦਾ ਅਤੇ ਕਹਿੰਦੇ ਕਿ ਤੂੰ ਐਗਜ਼ਾਮ ਦੇ ਆ ਤਾਂ ਮੈਂ ਕਿਹਾ ਤਿਆਰੀ ਨਹੀਂ ਜਾ ਕੇ ਵੈਸੇ ਵੀ ਸਪਲੀ ਆਉਣੀ ਹੈ ਤਾਂ ਐਬਸੈਂਟ ਲੱਗ ਜੂ ਸੇਮ ਥਿੰਗ ਹੈ ਮੇਰੇ ਘਰ ਦੇ ਉੱਥੇ ਬੜਾ ਹਿੱਲ ਗਏ ਐਬਸੈਂਟ ਲਵਾ ਲਈ ਐਗਜ਼ਾਮ 'ਚ ਹੈ ਨਾ ਅਤੇ ਮੈਂ ਕਿਹਾ ਕੋਈ ਨਹੀਂ ਕਿ ਉਹ ਹੁੰਦਾ ਕਿ ਸਿਸਟਮ ਨੈਕਸਟ ਸਮੈਸਟਰ 'ਚ ਤੁਸੀਂ ਨਾਲ ਉਹ ਐਗਜ਼ਾਮ ਦੇ ਸਕਦੇ ਹੋ ਹੈ ਨਾ ਤਾਂ ਮੈਂ ਕਿਹਾ ਕੋਈ ਨਹੀਂ ਅਗਲੇ 'ਚ 6 ਐਗਜ਼ਾਮ ਦੇ ਦੂੰ ਹੁਣ 5 ਹੈ ਨਾ ਅਤੇ ਫਿਰ ਉਹਨਾਂ ਨੇ ਮੂਵੀ ਟਾਈਮ ਸਟ੍ਰਿਕਟਲੀ ਕਹਿਤਾ ਕਿ ਕੋਈ ਐਗਜ਼ਾਮ ਨਹੀਂ ਛੱਡਣਾ ਪਹਿਲਾਂ ਸਟੱਡੀ ਕੰਪਲੀਟ ਕਰਨੀ ਆ ਅਤੇ ਬਸ ਫਿਰ ਫਿਰ ਹੁਣ ਆਪਾਂ LLB ਕਰ ਲਈ ਹੈ ਮੈਂ ਗ੍ਰੇਡ ਥੋੜ੍ਹੇ ਜਿਹੇ ਕਿਵੇਂ ਰਹੇ ਘੱਟ
ਗਏ ਕਿਉਂਕਿ ਹੁਣ ਉਹ ਪੂਰਾ ਪੂਰਾ ਤੇ ਪੜ੍ਹਨਾ ਵੈਸੇ ਬੁਰੀਆਂ ਲੱਗਦੀਆਂ ਐਡੀਆਂ ਮੋਟੀਆਂ ਮੋਟੀਆਂ ਕਿਤਾਬਾਂ ਕਿੱਥੇ ਫਿਲਮ ਇਹਨਾਂ ਤਾਂ ਹੁਣ ਮਸਾ ਮਾਰਨ ਕੀ ਲੋੜ ਆ ਗੱਲ ਬਣ ਗਈ ਗੱਲ ਬਣ ਗਈ ਦੋਸਤੋ ਅੱਗੇ ਚੱਲ ਕੇ ਇਹ ਗੱਲ ਕਿੱਧਰ ਨੂੰ ਮੋੜ ਲੈਂਦੀ ਹੈ ਹਾਲੇ ਇਹ ਗੱਲਾਂ ਬਾਤਾਂ ਮਹਿਰੀਨ ਦੇ ਨਾਲ ਆਪਾਂ ਕਰਨੀਆਂ ਨੇ ਵੇਖਦੇ ਰਹੋ ਤੁਸੀਂ ਪ੍ਰਾਈਮ ਏਸ਼ੀਆ ਟੈਲੀਵਿਜ਼ਨ ਜੇਕਰ ਵਪਾਰਕ ਕਿਸੇ ਵੀ ਅਦਾਰੇ ਨਾਲ ਸੰਬੰਧਿਤ ਹੋ ਵਪਾਰੀ ਭੈਣ ਵੀਰੋ ਸਾਡੇ ਇਹਨਾਂ ਪ੍ਰੋਗਰਾਮਾਂ ਵਿੱਚ ਤੁਸੀਂ ਐਡ ਵੀ ਕਰ ਸਕਦੇ ਹੋ ਇਸ ਵਕਤ ਸਾਡੀ ਸੇਲਸ ਟੀਮ ਦਾ ਨੰਬਰ ਸਕਰੀਨ ਤੋਂ ਪ੍ਰਾਪਤ ਕੀਤਾ ਜਾ ਸਕਦਾ ਹੈ ਸਾਡੇ ਨਾਲ ਕੋਈ ਗੱਲਬਾਤ ਕਰਨੀ ਹੈ ਪ੍ਰੋਗਰਾਮਾਂ ਦੇ ਸੰਬੰਧੀ ਕੋਈ ਗੱਲਬਾਤ ਕਰਨੀ ਹੈ ਤਾਂ ਤੁਸੀਂ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਹੋ ਵਾਪਸ ਆਉਂਦੇ ਹਾਂ ਇਹਨਾਂ ਕੁਝ ਮਸ਼ਹੂਰੀਆਂ ਤੋਂ ਬਾਅਦ ਪ੍ਰਾਈਮ ਏਸ਼ੀਆ ਟੈਲੀਵਿਜ਼ਨ ਵੇਖ ਰਹੇ ਹੋ ਪ੍ਰਾਈਮ ਟਾਈਮ ਵਿੱਚ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਕਰ ਰਿਹਾ ਹਾਂ ਆਓ ਮਹਿਰੀਨ ਕਾਲੇਕੇ ਦੇ ਨਾਲ ਅੱਜ ਦੀ ਇਸ ਮੁਲਾਕਾਤ ਇਸ ਗੱਲਬਾਤ ਨੂੰ ਹੋਰ ਅੱਗੇ ਤੋਰਦੇ ਹਾਂ ਇਮਤਿਹਾਨ ਲਿਖ ਦਿੱਤੇ ਨੇ ਇਮਤਿਹਾਨਾਂ ਦੇ ਵਿੱਚ ਨੰਬਰ ਕਿੰਨੇ ਆਏ ਨੇ ਉਹ ਤੁਸੀਂ ਉਹਨਾਂ ਦੀ ਜ਼ੁਬਾਨੀ ਖੁਦ ਸੁਣਿਆ ਅੱਗੇ ਇਹ ਕਰੀਅਰ ਕਿਵੇਂ ਅੱਗੇ ਨੂੰ ਵੱਧਦਾ ਪਿੱਛੇ ਨੂੰ ਮੋੜਦਾ ਮੋੜ ਲੈਂਦਾ ਜਾਂ ਕੂਣੀ ਮੋੜ ਲੈਂਦਾ ਇਹ ਗੱਲਾਂ ਬਾਤਾਂ ਆਪਾਂ ਕਰਾਂਗੇ ਮਹਿਰੀਨ ਜੀ ਹੁਣ ਤੁਸੀਂ ਵਕੀਲ ਬਣ ਗਏ ਵਕੀਲ ਬਣ ਕੇ ਕਦੇ ਸੋਚਿਆ ਸੀ ਜਦੋਂ ਛੋਟੇ ਹੁੰਦੇ ਸੀ ਜਾਂ ਜਦੋਂ LLB ਚੂਜ਼ ਕੀਤਾ ਤੁਸੀਂ ਕਿ ਨਹੀਂ ਮੈਂ ਇਸੇ ਫੀਲਡ ਦੇ ਵਿੱਚ ਮੁਹਾਰਤ ਲੈਣੀ ਹੈ ਫਿਰ ਵਿੱਚ ਵਿਚਾਲੇ ਇਨਵੇਟ ਵੀ ਨਹੀਂ ਸੀ ਹਾਲੇ ਡਿਗਰੀ ਅਤੇ ਤੁਹਾਡਾ ਕੰਮ ਇੱਧਰ ਨੂੰ ਮੌਜਾਂ ਮੇਚ ਆ ਗਿਆ ਫਿਰ ਸੋਚਿਆ ਸੀ ਕਿ ਹਾਣੀ ਤੋਂ ਬਾਅਦ 2-4 ਸਾਲ ਵਿੱਚ ਦੀ ਗੈਪ ਪੈ ਗਿਆ ਲਗਭਗ ਮੇਰਾ ਖਿਆਲ 3 ਸਾਲ ਹੋ ਗਿਆ ਜੀ ਹੁਣ ਨਹੀਂ ਜੀ ਪਿਛਲੇ 3-4 ਸਾਲਾਂ ਤੋਂ ਜੋ ਮਤਲਬ ਹੋ ਰਿਹਾ ਉਹ ਤਾਂ ਬਿਲਕੁਲ ਕਦੇ ਨਹੀਂ ਸੀ ਸੋਚਿਆ ਨਹੀਂ ਨਾ ਹੀ ਕਦੇ ਇਹ ਸੋਚਿਆ ਸੀ ਕਿ ਕਿਸੇ ਵੈਡਿੰਗ ਫੰਕਸ਼ਨ 'ਚ ਜਾ ਕੇ ਮੈਨੂੰ ਆਫਰ ਮਿਲ ਜੂਗੀ ਈਵਨ ਮੈਂ ਆਪ ਕਿਹਾ ਮੈਨੂੰ ਮਾਨ ਸਾਹਿਬ ਨੇ ਜਦੋਂ ਕਿਹਾ ਕਿ ਕਹਿੰਦੇ ਤੁਸੀਂ ਤਾਂ ਬੜਾ ਵਧੀਆ ਕੀਤਾ ਜੀ ਅਤੇ ਤੁਹਾਨੂੰ ਮਤਲਬ ਆਉਣਾ ਚਾਹੀਦਾ ਫੀਲਡ 'ਚ ਅਤੇ ਮੈਂ ਕਿਹਾ ਜੀ ਨਹੀਂ ਬਸ ਮਤਲਬ ਪਲਾਨ ਬਣਿਆ ਸੀ ਅਤੇ ਘਰਦਿਆਂ ਨੇ ਆਉਣ ਨਹੀਂ ਦਿੱਤਾ ਅਤੇ ਨਾਲ ਹੀ ਮੰਮਾ ਸਟਾਰਟ ਹੋ ਗਏ ਕਿ ਹਾਂਜੀ ਹਾਂਜੀ ਇਹਨੂੰ ਤਾਂ ਬਹੁਤ ਸ਼ੌਂਕ ਸੀ ਉਹ ਆਪ ਹੀ ਫਸ ਗਏ ਆਪਣੀਆਂ ਗੱਲਾਂ 'ਚ ਇਹਨੂੰ ਤਾਂ ਬਹੁਤ ਸ਼ੌਂਕ ਸੀ ਡੈਡ ਕੀ ਕਹਿੰਦੇ ਡੈਡ ਐਕਚੁਅਲੀ ਮੇਰੇ ਐਕਸਪਾਇਰਡ ਨੇ ਜੀ ਅਦਰਵਾਈਜ਼ ਉਹ ਮੇਰੇ ਨਾਲ ਹੀ ਹੁੰਦੇ ਅੱਛਾ ਉਹ ਹੁਣ ਵੀ ਨਾਲ ਹੀ ਨੇ ਜੀ ਹਾਂਜੀ ਉਹ ਹੁਣ ਵੀ ਨਾਲ ਹੀ ਨੇ ਐਵਰੀ ਟਾਈਮ ਉਹ ਥੋੜਾ ਜਿਹਾ ਜਿਵੇਂ ਹੁੰਦਾ ਨਾ ਫਾਦਰਸ ਦਾ ਡਾਟਰਸ ਨਾਲ ਤਾਂ ਉਹ ਉੱਥੇ ਜ਼ਿਆਦਾ ਅਟੈਚਮੈਂਟ ਸੀਗੀ ਮੇਰੀ ਜੀ ਜੀ ਸੋ ਹੁਣ ਜਦੋਂ ਪਹਿਲਾਂ ਪਹਿਲ ਤੁਹਾਨੂੰ ਘਰ ਦੇ ਵਿੱਚੋਂ ਰੋਕਦੇ ਵੀ ਰਹੇ ਕਿਉਂਕਿ ਤੁਹਾਡੇ ਘਰ ਦੀ ਫੈਮਿਲੀ ਬੈਕਗ੍ਰਾਉਂਡ ਵੇਖੀਏ ਤੇ ਉਹ ਤੁਸੀਂ ਦੱਸ ਦਿਓ ਕਿ ਪੜ੍ਹਨ ਲਿਖਣ ਵਾਲਿਆਂ ਦੀ ਥੋੜਾ ਹਾਂਜੀ ਜੌਬਸ ਹੁਣ ਵੀ ਜਦੋਂ ਉਹਨਾਂ ਨਾਲ ਕਦੇ ਮਿਲ ਬੈਠਦੇ ਹੋਵੋਗੇ ਛੋਟੇ ਨੇ ਜੀ ਨਹੀਂ ਵੱਡੇ ਵੀ ਹੈਗੇ ਨੇ ਜੀ ਛੋਟੇ ਵੀ ਹੈਗੇ ਨੇ ਮਤਲਬ ਜਿਹੜੇ ਵੱਡੇ ਨੇ ਉਹ ਥੋੜੇ ਜਿਹੇ ਅੰਡਰਸਟੈਂਡਿੰਗ ਵਾਲੇ ਨੇ ਛੋਟੇ ਥੋੜੇ ਜਿਹੇ ਜਿਵੇਂ ਕੰਪੀਟੀਸ਼ਨ ਜਾਂ ਲੈਵਲ ਹੁੰਦਾ ਜਿਹੜੇ ਮੇਰੇ ਹਾਂਡ ਦੇ ਜੇ ਨੇ ਕਿ ਉਹ ਦੇ ਆਰ ਪ੍ਰੀਟੀ ਮੱਚ ਗੁੱਡ ਇਨ ਦੇਅਰ ਜੋਬਸ ਹੈ ਨਾ ਅਤੇ ਵਧੀਆ ਕੰਮ ਕਰ ਰਹੇ ਨੇ ਅਤੇ ਵਧੀਆ ਅਰਨ ਕਰ ਰਹੇ ਨੇ ਤਾਂ ਮੈਨੂੰ ਮੰਮਾ ਸਮਟਾਈਮਸ ਮਤਲਬ ਟੌਂਟ ਕਰਦੇ ਹੁੰਦੇ ਨੇ ਉਹ ਦੇਖ ਲੈ ਉਹ ਫਲਾਣਾ ਇਹ ਲੱਗ ਗਿਆ ਫਲਾਣਾ ਉਹ ਬਣ ਗਿਆ ਤੇ ਤੇਰੇ ਨਾਲ ਦਾ ਮੈਂ ਕਿਹਾ ਕੋਈ ਗੱਲ ਨਹੀਂ ਹੁਣ ਮੈਂ ਕੀ ਕਰਾਂ ਹੈ ਨਾ ਅਤੇ ਤੂੰ ਸਹੀ ਡਿਸੀਜ਼ਨ ਨਹੀਂ ਲਿਆ ਤੂੰ ਇੱਦਾਂ ਨਹੀਂ ਕੀਤਾ ਅਸੀਂ ਵੀ ਤੇਰੇ ਪਿੱਛੇ ਲੱਗ ਗਏ ਸਮਟਾਈਮਸ ਉਹਨਾਂ ਨੂੰ ਫੀਲ ਹੁੰਦਾ ਕਿ ਸਾਨੂੰ ਇਹਦੀ ਹਾਂ 'ਚ ਹਾਂ ਨਹੀਂ ਮਿਲਾਉਣੀ ਚਾਹੀਦੀ ਸੀ ਆਮ ਤੌਰ 'ਤੇ ਜਦੋਂ ਇਸ ਫਿਲਮੀ ਲਾਈਨ ਦੇ ਵਿੱਚ ਕੋਈ ਆਪਣਾ ਕਰੀਅਰ ਵੇਖਦਾ ਹੈ ਜਾਂ ਜੁੜ ਜਾਂਦਾ ਹੈ ਉਹ ਤਾਂ ਚੰਗੇ ਪੈਸੇ ਬਣਾ ਲੈਂਦੇ ਜੀ ਪ੍ਰੋਫੈਸਰ ਇੰਜੀਨੀਅਰ ਨਾਲ ਤੋਂ ਕਿਤੇ ਵੱਧ ਬਣਾਉਂਦਾ ਤੁਹਾਡੇ ਬਣਦੇ ਨਹੀਂ ਬਣਦੇ ਨੇ ਜੀ ਪੈਸਿਆਂ ਦਾ ਤਾਂ ਕੋਈ ਰੌਲਾ ਨਹੀਂ ਪੈਸੇ ਤਾਂ ਨੋ ਡਾਊਟ ਇੱਥੇ ਬਹੁਤ ਬਣਦੇ ਨੇ ਅਤੇ ਐਕਚੁਅਲੀ ਹੁੰਦਾ ਕਿ ਜੇ ਮੈਂ ਬਲਕ 'ਚ ਨਹੀਂ ਜੀ ਕੀਤਾ ਅਤੇ ਨਾ ਹੀ ਮੈਨੂੰ ਪਸੰਦ ਹੈ ਥੋੜ੍ਹਾ ਕੰਮ ਕੀਤਾ ਹਾਲੇ ਹਾਂ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ ਉਹ ਮੈਨੂੰ ਫੈਮਿਲੀ ਵੱਲੋਂ ਵੀ ਹੈਗਾ ਕਿ ਕਰਨਾ ਤਾਂ ਵਧੀਆ ਕਰਨਾ ਐਕਚੁਅਲੀ ਥੋੜ੍ਹੇ ਜਿਹੇ ਸਰਦਾਰਾਂ ਦੇ ਬੈਕਗ੍ਰਾਉਂਡ 'ਚੋਂ ਹੈਗੀ ਹਾਂ ਮੈਂ ਅਤੇ ਜੱਟ ਸਰਦਾਰ ਉੱਤੋਂ ਦੀ ਫਿਰ ਸੋ ਇਹ ਚੀਜ਼ਾਂ ਜਿਹੀਆਂ ਉਹ ਵੈਸੇ ਆਪਣੇ ਆਪ 'ਚ ਵੀ ਕਾਫੀ ਵੱਡੀਆਂ ਹੋਈਆਂ ਨੇ ਐਂਡ ਉੱਤੋਂ ਦੀ ਪਹਿਲਾਂ ਹੀ ਮਤਲਬ ਇਸ ਫੀਲਡ 'ਚ ਆਉਣ ਤੋਂ ਪਹਿਲਾਂ ਜਿਵੇਂ ਥੋੜ੍ਹਾ ਪਾਵਰ ਅਟਰੈਕਟ ਕਰਦੀ ਸੀ ਲੀਡਰਸ਼ਿਪ ਅਟਰੈਕਟ ਕਰਦੀ ਸੀ ਕਿਉਂਕਿ ਉਹ ਚੀਜ਼ ਸੋਚ ਰਹੇ ਸੀ ਕਿ ਲੋਅ ਕਰਨਾ ਹੈ ਲੋਅ ਕਰਕੇ ਕਰਦੇ ਕਰਦੇ ਵੀ ਨਾਲ PCS IAS ਦੀ ਕੋਚਿੰਗ ਤਾਂ ਉਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਉਹ ਇੱਕ ਪਾਵਰ ਵਾਲੀ ਜਾਂ ਇੱਕ ਲੀਡਰਸ਼ਿਪ ਵਾਲੀ ਅਤੇ ਉੱਤੋਂ ਦੀ ਉਹ ਘਰੋਂ ਸਰਦਾਰੀ ਜੀ ਤਾਂ ਉਹ ਥੋੜ੍ਹਾ ਦਿਮਾਗ ਉੱਪਰ ਲੈ ਗਿਆ ਉੱਪਰ ਹੈਗਾ ਹੀ ਸੀ ਐਕਚੁਅਲੀ ਤਾਂ ਫਿਰ ਉਹ ਇੱਥੇ ਮੈਂ ਗੇਰ ਨਹੀਂ ਸਕੀ ਇੱਥੇ ਮੈਂ ਆਪਣੇ ਅੰਦਰੋਂ ਉਹ ਚੀਜ਼ਾਂ ਕੱਢ ਨਹੀਂ ਸਕੀ ਇੱਕ ਤਾਂ ਮੰਗਣਾ ਨਹੀਂ ਆਇਆ ਕੰਮ ਮੰਗਣਾ ਆਹ ਸਟਿਲ ਨਹੀਂ ਆਉਂਦਾ ਅਤੇ ਜੇ ਕਿਤੇ ਮਾੜਾ ਮੰਗਣਾ ਨਾ ਆਵੇ ਦੱਸ ਪੀਰ ਕੀ ਕਰੇ ਹਾਂ ਉਹ ਪੀਰ ਤੋਂ ਤਾਂ ਮੰਗ ਲਾਂਗੇ ਬਟ ਲੋਕਾਂ ਤੋਂ ਨਹੀਂ ਮੰਗਣਾ ਆਉਂਦਾ ਹੈ ਨਾ ਅਤੇ ਉਹ ਮੰਗਣ ਦੀ ਜੀ ਆਦਤ ਨਹੀਂ ਹੈਗੀ ਮੰਗਣਾ ਆਉਂਦਾ ਵੀ ਨਹੀਂ ਹੈਗਾ ਅਤੇ ਬਾਕੀ
ਕੁਛ ਕੁ ਬੰਦਿਆਂ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਅਤੇ ਉਹ ਜਿਵੇਂ ਥੋੜ੍ਹਾ ਕਾਸਟਿੰਗ ਕਾਊਚ ਆਪਣੇ ਚੱਲਦਾ ਤਾਂ ਉਹ ਰਸਤਾ ਸਹੀ ਨਹੀਂ ਲੱਗਿਆ ਕਿ ਵਾਈ ਸ਼ੁੱਡ ਆਈ ਗੋ ਦੈਟ ਵੇ ਹੈ ਨਾ, ਅਤੇ ਬਸ ਉਹ ਫਿਰ ਮੈਂ ਆਪਣਾ ਆਪਣਾ ਜਿਹੜਾ ਇੱਕ ਇਨਰ ਉਹ ਹੁੰਦੀ ਆਪਣੇ ਆਪ ਨੂੰ ਵੀ ਮਾਰਿਆ ਨਹੀਂ ਕਿ ਆਪਣੇ ਆਪ ਨੂੰ ਮਾਰ ਕੇ ਆਪਣੀ ਆਤਮਾ ਨੂੰ ਮਾਰ ਕੇ ਤੁਸੀਂ ਅੱਗੇ ਲੰਘਦੇ ਹੋ, ਉਹ ਵੀ ਮੈਨੂੰ ਰਾਸ ਨਹੀਂ ਆਈ ਅਤੇ ਘਟੀਆ ਵੀ ਕਰਨਾ ਮੈਨੂੰ ਰਾਸ ਨਹੀਂ ਆਇਆ, ਸੋ ਆਪਣੇ ਆਪ 'ਚ ਬਸ ਖੁਸ਼ ਹਾਂ। ਆਮ ਤੌਰ 'ਤੇ ਜਦੋਂ ਨਾ ਕੁੜੀਆਂ ਕੈਨੇਡਾ ਅਮੈਰੀਕਾ ਮੰਗੀਆਂ ਜਾਂਦੀਆਂ ਉਹ ਆਪਣਾ ਸਹੇਲਪੁਣਾ ਛੱਡ ਦਿੰਦੀਆਂ ਕਿ ਮੈਂ ਇਹਨਾਂ ਤੋਂ ਹੁਣ ਕੀ ਲੈਣਾ, ਮੈਂ ਤਾਂ ਹੁਣ ਵਲਾਇਤਣ ਹੋ ਜਾਣਾ, ਮੈਂ ਤਾਂ ਕੈਨੇਡੀਅਨ ਹੋ ਜਾਣਾ ਅਤੇ ਮੈਂ ਤਾਂ ਅਮੈਰੀਕਨ ਹੋ ਜਾਣਾ। ਹੁਣ ਤੁਸੀਂ ਐੱਲ ਐੱਲ ਬੀ ਕਰਦੇ ਹੋ, ਆਮ ਕੁੜੀਆਂ ਦੇ ਨਾਲ ਸਕੂਲ ਕਾਲਜ ਜਾਂ ਯੂਨੀਵਰਸਿਟੀ ਜਿੱਥੇ ਵੀ ਤੁਸੀਂ ਜਾਂਦੇ ਹੋ ਉਹ ਕਾਫੀਆਂ ਸਹੇਲਪੁਣਾ ਉਹਨਾਂ ਨਾਲ ਸ਼ੁਰੂ ਤੋਂ ਹੀ ਹੁੰਦਾ, ਕਈ ਵਾਰੀ ਤਾਂ ਯੂਨੀਵਰਸਿਟੀ ਤੱਕ ਵੀ ਤੁਹਾਡੇ ਨਾਲ ਦੋ ਚਾਰ ਉਹਨਾਂ 'ਚ ਪਹੁੰਚ ਜਾਂਦੀਆਂ, ਪਰ ਜਦੋਂ ਤੁਸੀਂ ਹੁਣ ਥੋੜ੍ਹਾ ਗਲੈਮਰ ਦੀ ਦੁਨੀਆਂ 'ਚ ਆ ਗਏ ਸੋਚਿਆ ਕਿ ਹੁਣ ਇਹਨਾਂ ਨੂੰ ਛੱਡ ਦਈਏ ਹੁਣ ਨਵੇਂ ਦੇਖੀਏ ਜਾਂ ਉਹ ਪੁਰਾਣੀਆਂ ਦੇ ਨਾਲ ਨੇ? ਨਹੀਂ ਪੁਰਾਣੀਆਂ ਨਾਲ ਨੇ ਜੀ, ਸਟਿਲ ਨਾਲ ਨੇ, ਪੁਰਾਣੀਆਂ ਨਾਲ। ਉਹਨਾਂ ਨੂੰ ਕਦੇ ਮਤਲਬ ਕਿਉਂਕਿ ਮੈਂ ਦਿਮਾਗ ਨੂੰ ਨਹੀਂ ਜੀ ਚੜ੍ਹਾਈ ਕਦੇ ਵੀ ਇਹ ਚੀਜ਼, ਮੈਂ ਤੁਹਾਨੂੰ ਦੱਸਿਆ ਪਤਾ ਨਹੀਂ ਉਹ ਕਿਤੇ ਨਾ ਕਿਤੇ ਮੇਰੀ ਸਰਦਾਰੀ ਦਾ ਵੀ ਥੋੜ੍ਹਾ ਬਹੁਤਾ ਖਾਨਦਾਨੀਆਂ ਦਾ ਵੀ ਅਸਰ ਹੁੰਦਾ, ਤੁਹਾਡੇ ਘਰ ਬਾਰ ਦਾ ਵੀ, ਅਤੇ ਬਾਕੀ ਜੇ ਮਾੜਾ ਮੋਟੀਆਂ ਚਾਰ ਕਿਤਾਬਾਂ ਪੜ੍ਹੀਆਂ ਹੋਣ ਤਾਂ ਉਹਨਾਂ ਦਾ ਵੀ ਅਸਰ ਹੁੰਦਾ ਕਿ ਉਹੀ ਉਹੀ ਤੁਹਾਨੂੰ ਲਾਈਫ 'ਚ ਅੱਗੇ ਚੱਲਣ 'ਚ ਇਹੀ ਚੀਜ਼ਾਂ ਸਪੋਰਟ ਕਰਦੀਆਂ ਨੇ, ਸੋ ਮੇਰੇ ਦਿਮਾਗ 'ਤੇ ਉਹ ਚੀਜ਼ਾਂ ਹਾਵੀ ਨਹੀਂ ਹੋਈਆਂ। ਜੇ ਹੋਈਆਂ ਹੁੰਦੀਆਂ ਤਾਂ ਮੈਂ ਤਾਂ ਹੀ ਤੁਹਾਨੂੰ ਦੱਸ ਰਹੀ ਹਾਂ ਕਿ ਮੈਂ ਫਿਰ ਵੱਡੀ ਸਟਾਰ ਬਣ ਜਾਣਾ ਸੀ, ਕਿਉਂਕਿ ਜੇ ਮੈਂ ਆਪਣੇ ਆਪ ਨੂੰ ਹੀ ਮਾਰ ਲੈਂਦੀ, ਚਾਹੇ ਘਰ ਵਾਲੇ ਪਾਸਿਓਂ ਲਾ ਲਓ, ਚਾਹੇ ਉੱਦਾਂ ਲਾ ਲਓ ਕਿ ਦੂਜੇ ਪ੍ਰੋਡਿਊਸਰਾਂ ਡਾਇਰੈਕਟਰਾਂ ਦੀਆਂ ਗੱਲਾਂ ਗੁੱਲਾਂ 'ਚ ਆ ਕੇ ਅਤੇ ਆਪਣੇ ਆਪ ਨੂੰ ਜਿੱਥੇ ਮਰਜ਼ੀ ਫਿਰ ਪਹੁੰਚ ਜਾਂਦੀ, ਸੋ ਦਿਮਾਗ ਨੂੰ ਮੈਂ ਚੜਾਇਆ ਨਹੀਂ ਤਾਂ ਫਰੈਂਡਸ ਵੀ ਸਟਿਲ ਸਾਰੇ ਨਾਲ। ਜਿਹੜਾ ਇਹ ਫੀਲਡ ਹੈ ਹੁਣ ਬਹੁਤ ਸਾਰੀਆਂ ਲੜਕੀਆਂ ਹੋਣਗੀਆਂ ਜਿਹੜੀਆਂ ਤੁਹਾਨੂੰ ਵੇਖ ਰਹੀਆਂ ਹੋਣਗੀਆਂ, ਤੁਹਾਡੀ ਹਾਣੀ ਵੀ ਉਹਨਾਂ ਨੇ ਵੇਖੀ ਹੋਣੀ ਹੈ, ਉਹ ਵੀ ਰੱਸੇ ਤੜਾਉਂਦੀਆਂ ਨੇ ਘਰਦਿਆਂ ਨਾਲ ਗੱਲਾਂ ਕਰਦੀਆਂ ਕਿ ਮੈਂ ਤਾਂ ਜਾਣਾ ਹੈ, ਘਰਦੇ ਮਨ ਮਨ ਰੱਖਦੇ ਆ ਕਿ ਕੁੜੀਏ ਤੂੰ ਟਿਕ ਜਾ, ਤੂੰ ਪੜ੍ਹ ਲੈ, ਤੂੰ ਆਹ ਕਰ ਲੈ, ਤੂੰ ਉਹ ਕਰ ਲੈ, ਇਹ ਫੀਲਡ 'ਚ ਨਹੀਂ ਜਾਣਾ, ਉਹ ਮੈਂ ਮਹਿਰੀਨ ਨੂੰ ਵੇਖ ਰਹੀਆਂ ਹੋਣਗੀਆਂ ਇਸ ਵਕਤ। ਤੁਸੀਂ ਦੱਸਿਓ ਕਿ ਇਸ ਫੀਲਡ ਦੇ ਵਿੱਚ ਸ਼ਕਲ ਦੀ ਤਾਂ ਜ਼ਰੂਰਤ ਪੈਂਦੀ ਹੈ? ਹਾਂਜੀ ਬਿਲਕੁਲ। ਅਕਲ ਦੀ ਕਿੰਨੀ ਕੁ ਪੈਂਦੀ ਹੈ? ਨਹੀਂ ਮੈਨੂੰ ਨਹੀਂ ਲੱਗਦਾ ਜੀ ਇੱਥੇ ਸ਼ਕਲ ਦੀ ਵੀ ਇੰਨੀ ਨਹੀਂ ਪੈਂਦੀ। ਜੇ ਹੁਣ ਮੈਨੂੰ ਇਹ ਦੱਸਿਓ ਜੇ ਤੁਸੀਂ ਦੇਖਣ ਨੂੰ ਚੰਗੇ ਭਲੇ ਨਾ ਹੁੰਦੇ ਤੁਹਾਨੂੰ ਹਰਭਜਨ ਮਾਨ ਉਹੀ ਕਹਿ ਦਿੰਦੇ ਕਿ ਕੁੜੀ ਨੂੰ ਲੈ ਲਾਂਗਾ? ਹਾਂਜੀ ਉਹ ਹੈ, ਥੋੜ੍ਹੀ ਬਹੁਤੀ ਸ਼ਕਲ ਦੀ ਲੋੜ ਪੈਂਦੀ ਹੈ। ਅੱਛਾ, ਤੇ ਅਕਲ ਦੀ ਵੀ ਲੋੜ ਕਾਫੀ ਪੈਂਦੀ ਹੈ ਜੀ, ਮਤਲਬ ਵੈਸੇ ਜਿਹੜੇ ਘੱਟ ਅਕਲ ਚਲਾਉਂਦੇ ਨੇ ਨਾ ਆਏ ਗਏ ਸੋ ਵਧੀਆ ਰਹਿ ਜਾਂਦੇ ਨੇ, ਜਿਹੜੇ ਜ਼ਿਆਦਾ ਚਲਾਉਂਦੇ ਨੇ ਮੇਰੇ ਵਰਗੇ ਬੈਠੇ ਰਹਿ ਜਾਂਦੇ। ਤੁਸੀਂ ਮੈਂ ਦੇਖਿਆ ਪਹਿਲਾਂ ਖੜੇ ਸੀ ਜਦ ਮੈਂ ਆਇਆ। ਨਹੀਂ ਚਲੋ ਠੀਕ ਹੈ, ਮਤਲਬ ਠੀਕ ਠੀਕ ਜੀ ਚਲਾਓ ਜੀ, ਬਾਕੀ ਹਰੇਕ ਦਾ ਆਪਣਾ ਆਪਣਾ ਫੈਮਿਲੀ ਬੈਕਗ੍ਰਾਉਂਡ ਹੈ ਜੀ, ਹਰੇਕ ਦੇ ਆਪਣੇ ਆਪਣੇ ਸਰਕਮਸਟੈਂਸਿਸ ਨੇ, ਹਨਾ, ਕਿਸੇ ਬੰਦੇ ਨੂੰ ਕੁਛ ਕਰਨ ਲਈ ਮਜਬੂਰੀ ਵੀ ਹੁੰਦੀ ਹੈ, ਅਤੇ ਕਈ ਵਾਰੀ ਉਹਨਾਂ ਦੇ ਹਾਲਾਤ ਇੱਦਾਂ ਦੇ ਹੁੰਦੇ ਨੇ ਉਹਨਾਂ ਨੂੰ ਕਰਨਾ ਵੀ ਪੈ ਜਾਂਦਾ ਹੈ ਜਾਂ ਕੰਪਰੋਮਾਈਜ਼ ਵੀ ਕਰਨਾ ਪੈ ਜਾਂਦਾ ਜਾਂ ਘਟੀਆ ਵਧੀਆ ਕੰਮ ਵੀ ਕਰਨਾ ਪੈ ਜਾਂਦਾ, ਸੋ ਮੈਨੂੰ ਕਿਤੇ ਵੀ ਇਹ ਚੀਜ਼ ਫੀਲ ਨਹੀਂ ਹੋਈ ਕਿ ਮੈਂ ਕੰਪਰੋਮਾਈਜ਼ ਕਰਾਂ ਜਾਂ ਮੈਨੂੰ ਕੋਈ, ਮਤਲਬ ਆਪਣੀ ਆਪਣੀ ਉਹ ਹੈ ਹਨਾ ਜੀ ਡਿਮਾਂਡ ਵੇਖ ਰਹੀਆਂ ਨੇ। ਹਾਂਜੀ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਬਸ ਠੀਕ ਹੈ ਜੀ, ਆਪਣੇ ਡ੍ਰੀਮ ਨੂੰ ਫੋਲੋ ਕਰੋ। ਮੈਂ ਤਾਂ ਮੈਂ ਵੈਸੇ ਡ੍ਰੀਮ ਨੂੰ ਫੋਲੋ ਨਹੀਂ ਕੀਤਾ, ਬਟ ਡ੍ਰੀਮ ਨੇ ਮੈਨੂੰ ਫੋਲੋ ਕਰ ਲਿਆ। ਅੱਛਾ, ਲੱਕੀ। ਮੈਂ ਹਾਂਜੀ ਲੱਕੀ ਰਹੀ, ਅਤੇ ਚਲੋ ਵਧੀਆ। ਉਹ ਮੈਂ ਦਾ ਸੀਕਰੇਟ ਪੜ੍ਹੀ ਬਾਅਦ ਦੇ ਵਿੱਚ ਤਾਂ ਉਹ ਦੇਖਿਆ ਕਿ ਲਾਅ ਆਫ ਅਟਰੈਕਸ਼ਨ ਹੈ ਨਾ, ਅਤੇ ਉਹ ਚੀਜ਼ ਅੰਦਰ ਤਾਂ ਸੀਗੀਆਂ ਹੀ, ਅਤੇ ਉਹ ਸਾਰਾ ਕੁਛ ਦੇਖੀ ਜਾਂਦੇ ਸੀ, ਕਰੀ ਜਾਂਦੇ ਸੀ, ਆਪਣੇ ਆਪਣੇ ਆਪ ਜੇ 'ਚ ਹੀ ਸੀਗਾ, ਅਤੇ ਜਦੋਂ ਸਾਰਾ ਕੁਛ ਭੁੱਲ ਗਏ ਕਿ ਚਲੋ ਹੁਣ ਤਾਂ ਆਪਣਾ ਲਾਅ ਕਰਨਾ ਹੈ, ਘਰਦਿਆਂ ਦੀ ਮਰਜ਼ੀ ਨਾਲ ਚੱਲਣਾ, ਕਿਉਂਕਿ ਉਹ ਦੋ ਤਿੰਨ ਸਾਲ ਪਹਿਲਾਂ ਮੈਂ ਉਹਨਾਂ ਨੂੰ ਪੁੱਛ ਚੁੱਕੀ ਸੀ 2 ਸਾਲ ਪਹਿਲਾਂ ਕਿ ਆਹ ਕਰ ਐਮ ਏ ਥੀਏਟਰ ਕਰ ਲਾਂ, ਤਾਂ ਕਹਿੰਦੇ ਨਹੀਂ ਹੈ ਨਾ, ਅਤੇ ਹੁਣ ਉਹ ਬਿਲਕੁਲ ਦਿਮਾਗ 'ਚੋਂ ਕੱਢੀ ਹੋਈ ਸੀ ਜਦੋਂ ਚਾਂਸ ਮਿਲ ਗਿਆ। ਸੋ ਠੀਕ ਹੈ ਜੀ, ਆਪਣੇ ਡ੍ਰੀਮ ਨੂੰ ਟਾਈਮ ਇੱਕ ਦੇਣਾ ਚਾਹੀਦਾ, ਫੋਲੋ ਕਰਨਾ ਚਾਹੀਦਾ, ਮੈਂ ਤਾਂ ਇਹੀ ਕਹੂੰਗੀ ਸਾਰਿਆਂ ਨੂੰ, ਅਤੇ ਬਾਕੀ ਜੇ ਤੁਹਾਡਾ ਕੁਛ ਪੇਰੈਂਟਸ ਦੇ ਪੁਆਇੰਟ ਆਫ ਵਿਊ ਨਾਲ ਵੀ ਚੱਲੋ, ਜੇ ਤੁਹਾਡੀ ਦੋਨਾਂ ਦੀ ਕੋਈ ਮਿਊਚੁਅਲ ਬਣ ਜਾਂਦੀ ਹੈ ਅੰਡਰਸਟੈਂਡਿੰਗ, ਜੇ ਪੇਰੈਂਟਸ ਵੀ ਤੁਹਾਨੂੰ ਨਾਲ ਸਪੋਰਟ ਕਰਦੇ ਨੇ ਤਾਂ ਬਹੁਤ ਵਧੀਆ ਗੱਲ ਹੈ, ਬਾਕੀ ਉਹ ਪੇਰੈਂਟਸ ਦੀ ਸਪੋਰਟ ਇਨ ਦੀ ਐਂਡ ਸਭ ਤੋਂ ਵੱਧ ਜ਼ਰੂਰੀ। ਜੇ ਮੈਂ ਅੱਜ ਤੱਕ ਮਤਲਬ ਆਪਣਾ ਕੰਫਰਟੇਬਲੀ ਚੱਲ ਰਹੀ ਹਾਂ ਤਾਂ ਪੇਰੈਂਟਸ ਕਰਕੇ ਹੀ ਆ। ਮੇਰੀ ਨੇ ਤੁਸੀਂ ਕਦੀ ਇਹ ਸੋਚਿਆ ਕਿ ਜੇਕਰ ਪੇਰੈਂਟਸ ਪਹਿਲਾਂ ਤੁਹਾਡੀ ਸਪੋਰਟ ਕਰਦੇ ਕਿ ਤੁਸੀਂ ਕਾਲਜ ਦੇ ਵਿੱਚ ਕਿਸੇ ਗਿੱਧੇ 'ਚ ਹੁੰਦੇ, ਕਿਸੇ ਐਕਟਿੰਗ ਵਾਲੇ ਫੀਲਡ ਦੇ ਵਿੱਚ ਨਾਲ ਨਾਲ ਹੁੰਦੇ, ਥੀਏਟਰ ਦੀ ਐਮ ਏ ਕਰ ਲੈਂਦੇ, ਥੋੜ੍ਹਾ ਹੋਰ ਵਧੀਆ ਹੁੰਦਾ ਜਾਂ ਨਹੀਂ ਸੋਚਦੇ? ਨਹੀਂ ਮੈਂ ਨਹੀਂ ਜੀ ਇਹ ਗੱਲ ਸੋਚਦੀ, ਕਿਉਂਕਿ ਮੈਂ ਜਿੰਨਾ ਬਾਅਦ ਦੇ ਵਿੱਚ ਮੈਂ ਗੱਲਾਂ ਸੁਣੀਆਂ ਕਿ ਇੰਨਾ ਸਟਰਗਲ ਕਰਨਾ ਪੈਂਦਾ, ਇੰਨੇ ਧੱਕੇ ਖਾਣੇ ਪੈਂਦੇ ਨੇ, ਅਤੇ ਇੰਨਾ ਸਾਰਾ ਕੁਛ, ਅਤੇ ਮੈਂ ਉਹੀ ਤਾਂ ਕਹਿ ਰਹੀ ਹਾਂ ਕਿ ਉਹ ਚੀਜ਼ਾਂ ਮੇਰੇ ਤੋਂ ਹੋਣੀਆਂ ਨਹੀਂ ਸੀ। ਤਾਂ ਮਤਲਬ ਜੋ ਬਾਬਾ ਜੀ ਸੋਚਦੇ ਨੇ ਨਾ ਬੰਦੇ ਦੀ ਨੇਚਰ ਦੇ ਅਕੋਰਡਿੰਗਲੀ, ਜਿੱਦਾਂ ਦਾ ਉਹ ਇਨਸਾਨ ਹੁੰਦਾ, ਤਾਂ ਮਤਲਬ ਬਾਬਾ ਜੀ ਵਧੀਆ ਪਲਾਨ ਕਰਦੇ ਨੇ, ਤਾਂ ਮੇਰੇ ਤੋਂ ਉਹ ਚੀਜ਼ਾਂ ਹੋਣੀਆਂ ਨਹੀਂ ਸੀ। ਜਿਵੇਂ ਹੁਣ ਮੈਨੂੰ ਸਾਰੇ ਕਹਿੰਦੇ ਨੇ ਕਿ ਹਾਣੀ ਐਡੀ ਵੱਡੀ ਫਿਲਮ ਮਿਲਣੀ, ਮਤਲਬ ਉਹ ਜਿਹੜੇ ਚਾਰ ਚਾਰ ਪੰਜ ਪੰਜ ਸਾਲਾਂ ਦੇ ਸਟਰਗਲ ਵੀ ਕਰ ਰਹੇ ਨੇ ਉਹਨਾਂ ਦੇ ਹਿੱਸੇ ਵੀ ਨਹੀਂ ਆਈ, ਅਤੇ ਤੇਰੇ ਹਿੱਸੇ ਆ ਗਈ।
ਸੋ ਮੈਂ ਖੁਸ਼ ਹਾਂ ਜੀ, ਮੇਰੇ ਤੋਂ ਹੋਣਾ ਨਹੀਂ ਸੀ ਇੰਨਾ ਜ਼ਿਆਦਾ ਜਿੰਨਾ ਬਾਬਾ ਜੀ ਨੇ ਕਰ। ਤੁਸੀਂ ਵੈਸੇ ਇਸ ਗੱਲ ਦਾ ਥੋੜ੍ਹਾ ਪਹਿਲਾਂ ਜ਼ਿਕਰ ਕਰ ਚੁੱਕੇ ਹੋ ਕਿ ਬਹੁਤ ਸਾਰੇ ਮੇਰੇ ਕੋਲ ਕੰਮ ਆਏ, ਕੁਝ ਤੁਹਾਨੂੰ ਪਸੰਦ ਨਹੀਂ ਆਇਆ, ਕਿਸ ਦੀ ਕਾਸਟ ਹੈ, ਕਿਸੇ ਦੀ ਕੁਛ, ਕਿਸ ਦਾ ਕੁਛ। ਆਮ ਤੌਰ 'ਤੇ ਜਦੋਂ ਕਿਸੇ ਵੀ ਹੀਰੋ ਜਾਂ ਹੀਰੋਇਨ ਦੀ ਫਿਲਮ ਹਿੱਟ ਹੋ ਜਾਂਦੀ ਹੈ, ਉਹਨਾਂ ਕੋਲ ਚੰਗੇ ਰੋਲ ਵੀ ਬਥੇਰੇ ਆਉਂਦੇ ਆ। ਐਸੀ ਗੱਲ ਨਹੀਂ ਕਿ ਸਾਰਾ ਕੁਛ ਮਾੜਾ ਹੀ ਤੁਰਿਆ ਫਿਰਦਾ, ਸਾਰਾ ਕੁਛ ਮਾੜਾ। ਹੁਣ ਜਦੋਂ ਤੁਹਾਡਾ ਕੰਮ ਹਰ ਇੱਕ ਪੱਖ ਤੋਂ ਸਲਾਹਿਆ ਗਿਆ, ਹਾਂਜੀ ਹਾਂਜੀ ਹਾਂਜੀ, ਫਿਰ ਪ੍ਰੋਡਿਊਸਰ ਡਾਇਰੈਕਟਰ ਲਾਈਨ 'ਚ ਲਾ ਕੇ ਖੜੀ ਨਹੀਂ ਹੋਈ? ਉਦੋਂ ਹਜੇ ਇੰਨੀ ਪੰਜਾਬੀ ਇੰਡਸਟਰੀ ਆਏ ਗਏ 3-4 ਸਾਲ ਪਹਿਲਾਂ ਇੰਨੀ ਗਰੋ ਹੋਈ ਨਹੀਂ ਸੀ ਜਿੰਨੀ ਥੋੜ੍ਹੀ ਜਿਹੀ ਪਿਛਲੇ। ਤੁਹਾਡਾ ਕੰਮ ਤੇ ਹਾਲੇ ਵੀ ਉਹ ਸਾਹਮਣੇ ਪਿਆ ਲੋਕਾਂ ਦੇ। ਹਾਂਜੀ ਪਤਾ ਨਹੀਂ, ਉਹੀ ਮੈਂ ਤੁਹਾਨੂੰ ਦੱਸ ਰਹੀ ਹਾਂ, ਨਵੀਆਂ ਕੁੜੀਆਂ ਵੇਖਦੇ ਹੁੰਨੇ ਆ, ਚਲੋ ਠੀਕ ਹੈ ਉਹ ਆਪਣੀ ਕਿਸਮਤ ਆ ਉਹਨਾਂ ਦੀ, ਪਰ ਤੁਹਾਡੇ ਤੱਕ ਕਦੀ ਅਪਰੋਚ ਨਹੀਂ ਹੋਈ ਉਹਨਾਂ ਦੀ? ਨਹੀਂ ਹੋਈ ਹੈ ਜੀ, ਮੈਂ ਤੁਹਾਨੂੰ ਦੱਸ ਰਹੀ ਹੈ ਕਿ ਹੋਈ ਹੈ ਅਪਰੋਚ, ਨੋ ਡਾਊਟ ਹੋਈ ਹੈ, ਬਟ ਉਹੀ ਪਤਾ ਨਹੀਂ ਮੈਂ ਥੋੜ੍ਹੀ ਜਿਹੀ ਜ਼ਿਆਦਾ ਪਰਫੈਕਟ ਸੀਗੀ ਕੁਛ ਚੀਜ਼ਾਂ ਨੂੰ ਲੈ ਕੇ ਕਿ ਆਹ ਇੱਦਾਂ ਹੋਣਾ ਚਾਹੀਦਾ। ਹੁਣ ਜਿਹੜਾ ਸਿਸਟਮ ਕੁਛ ਮੈਂ ਆਪ ਨਿਕਲ ਕੇ ਐਕਸਪੀਰੀਅੰਸ ਕੀਤਾ ਤਾਂ ਉਹ ਥੋੜ੍ਹਾ ਜਿਹਾ ਕਾਸਟਿੰਗ ਕਾਊਚ ਟਾਈਪ ਹੋਇਆ, ਮਤਲਬ ਲਾਈਕ ਕਿ ਕੰਪਰੋਮਾਈਜ਼ ਨੇ, ਚਾਹੇ ਤੁਸੀਂ ਮਤਲਬ ਤਿੰਨਾਂ 'ਚੋਂ ਇੱਕ ਬੰਦੇ ਨਾਲ ਤਾਂ ਤੁਹਾਡਾ ਜ਼ਰੂਰੀ ਹੈ ਜੀ, ਹਾਂਜੀ ਐਕਟਰ ਹੈ ਜਾਂ ਪ੍ਰੋਡਿਊਸਰ ਹੈ ਜਾਂ ਡਾਇਰੈਕਟਰ ਹੈ, ਤਿੰਨ ਬੰਦਿਆਂ 'ਚੋਂ ਮਤਲਬ ਇੱਕ ਤੁਹਾਡਾ ਸਟਰੋਂਗ ਉਹ ਹੋਣਾ ਚਾਹੀਦਾ ਪਿੱਲਰ ਕਿ ਯੈਸ ਹੀ ਸ਼ੁੱਡ ਬੀ ਬਿਹਾਈਂਡ, ਹੈ ਨਾ। ਹੁਣ ਮਹਿਰੀਨ ਕੰਪਰੋਮਾਈਜ਼ ਕਿਹਨਾਂ ਨਾਲ ਕਰਨਗੇ, ਬ੍ਰੇਕ ਤੋਂ ਬਾਅਦ ਜਾਣਾਂਗੇ। ਦੋਸਤੋ ਚਲਦੇ ਚਲਦੇ ਪ੍ਰੋਗਰਾਮ ਦੀ ਅਗਲੀ ਅਤੇ ਆਖਰੀ ਮੰਜ਼ਿਲ ਵੱਲ ਵੱਧ ਰਹੇ ਹਾਂ। ਮਹਿਰੀਨ ਕਾਲੇਕੇ ਇਸ ਵਕਤ ਸਾਡੇ ਨਾਲ ਨੇ, ਬਹੁਤ ਸਾਰੀਆਂ ਦਿਲ ਦੀਆਂ ਗੱਲਾਂ ਅੱਜ ਉਹਨਾਂ ਨੇ ਇਸ ਮੁਲਾਕਾਤ ਵਿੱਚ ਪਹਿਲੀ ਵਾਰ ਸਾਂਝੀਆਂ ਕੀਤੀਆਂ ਨੇ, ਅਤੇ ਹੁਣ ਸਮਾਂ ਉਹ ਆ ਗਿਆ ਜਦੋਂ ਫਟਾਫਟ ਗੱਲਾਂ ਕਰਾਂਗੇ ਅਤੇ ਹਰ ਸਵਾਲ ਦਾ ਜਵਾਬ ਉਹਨਾਂ ਨੂੰ ਇੱਕੋ ਹੀ ਦੇਣਾ ਪਏਗਾ, ਅਤੇ ਦੇਣਾ ਵੀ 5 ਗਿਣਤ ਤੋਂ ਪਹਿਲਾਂ ਪਏਗਾ। ਫਟਾਫਟ ਸਵਾਲਾਂ ਵੱਲ ਨੂੰ ਚੱਲਦੇ ਹਾਂ। ਮਹਿਰੀਨ, ਹੁਣੀ ਤੁਸੀਂ ਗੱਲ ਕੀਤੀ ਸੀ ਪ੍ਰੋਡਿਊਸਰ ਡਾਇਰੈਕਟਰ ਜਾਂ ਐਕਟਰ, ਤਿੰਨਾਂ ਵਿੱਚੋਂ ਕਿਸੇ ਇੱਕ ਨਾਲ ਕੰਪਰੋਮਾਈਜ਼, ਜੇ ਕਰਨਾ ਪਿਆ ਤਾਂ ਕਿਹਨਾਂ ਨਾਲ ਕਰੋ? ਕਿਸੇ ਨਾਲ ਵੀ ਨਹੀਂ ਜੀ, ਕਿਸੇ ਨਾਲ ਵੀ, ਕਿਸੇ ਨਾਲ ਨੋਟ ਐਟ ਆਲ, ਆਈ ਹੈਵ ਅਨਦਰ ਆਪਸ਼ਨਸ। ਓਕੇ, ਮਹਿਰੀਨ ਬਹੁਤ ਸਾਰੀਆਂ ਫਿਲਮਾਂ ਤੁਸੀਂ ਕਿਹਾ ਵੀ ਵੇਖਦੀ ਸੀ, ਹਾਂਜੀ, ਹਿੰਦੀ ਫਿਲਮਾਂ ਪੁਰਾਣੀਆਂ ਨਵੀਆਂ ਜਿੰਨੀਆਂ ਵੀ ਆਪਾਂ ਬੰਚ 'ਚ ਲੈ ਲਈਏ, ਹਾਂਜੀ, ਅੱਜ ਤੱਕ ਦੀ ਇੱਕ ਉਹ ਕਿਹੜੀ ਫਿਲਮ ਹੈ ਜਿਹੜੀ ਤੁਹਾਨੂੰ ਸਭ ਤੋਂ ਵੱਧ ਹਿੰਦੀ? ਵੀਰ ਜ਼ਾਰਾ, ਯਸ਼ ਚੋਪੜਾ ਜੀ ਦੀ। ਪੰਜਾਬੀਆਂ 'ਚੋਂ? ਪੰਜਾਬੀਆਂ 'ਚੋਂ ਲੌਂਗ ਦਾ ਲਸ਼ਕਾਰਾ। ਹਿੰਦੀ ਫਿਲਮਾਂ ਦਾ ਹੀਰੋ ਐਕਟਰ ਕਿਹੜਾ ਵਧੀਆ ਲੱਗਦਾ? ਸ਼ਾਹਰੁਖ ਖਾਨ। ਐਕਟ੍ਰੈਸ? ਐਕਟ੍ਰੈਸ ਕਰੀਨਾ ਕਪੂਰ। ਪੰਜਾਬੀਆਂ 'ਚੋਂ? ਪੰਜਾਬੀਆਂ 'ਚੋਂ ਐਕਟਰ ਕਿ ਐਕਟ੍ਰੈਸ? ਐਕਟਰ। ਐਕਟਰ ਜਿਮੀ ਸ਼ੇਰਗਿੱਲ। ਐਕਟ੍ਰੈਸ? ਪ੍ਰੀਤੀ ਸਪਰੂ। ਆ ਨਵਿਆਂ 'ਚੋਂ ਕੁਛ ਨਹੀਂ ਵਧੀਆ ਲੱਗਦਾ? ਨਵਿਆਂ 'ਚੋਂ ਮੈਨੂੰ ਸਿੰਮੀ ਐਂਡ ਸਰਗੁਣ ਦੋਨੋਂ ਵਧੀਆ ਲੱਗਦੇ। ਬਰਾਬਰ ਹੀ ਨੇ? ਬਰਾਬਰ, ਹਾਂਜੀ। ਸਿੰਮੀ ਕੀ ਦਾ ਫਰਕ ਵੀ ਨਹੀਂ? ਹਾਂ ਦੋਨੋਂ ਬਰਾਬਰ ਹੀ ਨੇ ਜੀ, ਸਿੰਮੀ ਐਂਡ ਸਰਗੁਣ ਮੈਂ ਤਾਂ, ਹਾਂਜੀ। ਗੀਤ ਬਹੁਤ ਸੁਣਦੇ ਸੀ ਤੁਸੀਂ? ਹਾਂਜੀ। ਤੁਸੀਂ ਤਸਲੀਮ ਕਰ ਚੁੱਕੇ ਹੋ ਪਹਿਲਾਂ, ਹੁਣ ਮੁਕਰਨਾ? ਹਾਂਜੀ ਹਾਂਜੀ ਹਾਂਜੀ। ਤੇ ਪੰਜਾਬੀਆਂ ਦੇ ਵਿੱਚੋਂ ਇੱਕ ਤੁਹਾਡੇ ਪਸੰਦੀਦਾ ਗਾਉਣ ਵਾਲਾ ਸਿੰਗਰ ਕਿਹੜਾ? ਇੱਕ ਮੈਂ ਪੰਜਾਬੀ ਤਾਂ ਜੀ ਬਹੁਤ ਘੱਟ ਸੁਣਦੀ ਸੀਗੀ, ਬਟ ਮੈਨੂੰ ਸ਼ਹੀਦ ਦੇ ਮੁਹੱਬਤ ਬੂਟਾ ਸਿੰਘ ਜਿਹੜੀ ਮੂਵੀ ਆਈ ਸੀ ਉਹਦੇ ਗਾਣੇ ਮੈਨੂੰ ਬਹੁਤ ਪਸੰਦ ਸੀ। ਉਹਨਾਂ 'ਚ ਗਾਣਾ ਸੀਗਾ ਮੇਰੀ ਚੁੰਨੀ ਦਾ ਚਮਕੇ ਗੋਟਾ ਨਹੀਂ, ਦਿਵਿਆ ਦੱਤਾ ਜੀ ਤੇ ਸੀਗਾ। ਉਹ ਫਿਲਮ ਕਿਵੇਂ ਲੱਗੀ ਸੀ? ਬਹੁਤ ਮੇਰੀ, ਮੈਂ ਐਕਚੁਅਲੀ ਮੇਰਾ ਸਫ਼ਰ ਉੱਥੋਂ ਸਟਾਰਟ ਹੋਇਆ ਜੀ, ਕਿਉਂਕਿ ਬਚਪਨ 'ਚ ਜਦੋਂ ਮੈਂ ਸੋਚਦੀ ਹੁੰਦੀ ਸੀ ਕਿ ਜਦੋਂ ਐਸ਼ਵਰਿਆ ਰਾਏ ਸੁਸ਼ਮਿਤਾ ਸੇਨ ਨੂੰ ਦੇਖਦੇ ਹੁੰਦੇ ਸੀ ਕਿ ਲੱਗਦਾ ਸੀ ਕਿ ਯਾਰ ਇੰਨਾ ਟੌਲ ਹੋਣਾ ਜ਼ਰੂਰੀ ਹੈ, ਤਾਂ ਫਿਰ ਘਰਦਿਆਂ ਨੂੰ ਕਿਹਾ ਕਿ ਮਿਸ ਇੰਡੀਆ ਮਿਸ, ਮੈਂ ਕਿਹਾ ਇਹਦੇ 'ਚ ਜਾਣਾ ਤਾਂ ਜਾਣ ਨਹੀਂ ਦਿੱਤਾ। ਜਦੋਂ 12th ਜੇ ਵਾਲਾ ਪੀਰੀਅਡ ਸੀ, ਪੂਰੀ ਨੌਲੇਜ ਹੁੰਦੀ ਨਹੀਂ ਸੀ, ਹੈ ਨਾ, ਅਤੇ ਜਦੋਂ ਸ਼ਹੀਦ ਬਹੁਤ ਹੁੰਦਾ, ਫਤੂਰ ਬਹੁਤ ਹੁੰਦਾ ਉਹਨਾਂ ਦਿਨਾਂ 'ਚ ਵੀ, ਕਿਵੇਂ ਜਾਈਏ, ਹੈ ਨਾ, ਵੀ ਮਿਸ ਇੰਡੀਆ ਦੇ ਕੰਟੈਸਟ 'ਚ ਜਾਣਾ ਪੈਣਾ, ਮਿਸ ਵਰਲਡ ਦੇ ਉਹਦੇ 'ਚ ਜਾਣਾ ਪੈਣਾ, ਅਤੇ ਇੰਨੀ ਹਾਈਟ ਵੀ ਨਹੀਂ ਆਇਆ, ਘਰਦਿਆਂ ਨੂੰ ਕੀ ਕਰੀਏ। ਜਦੋਂ ਸ਼ਹੀਦ ਮੁਹੱਬਤ ਬੂਟਾ ਸਿੰਘ ਆਈ, ਆਈ ਥਿੰਕ ਸਾਡੇ ਜਦੋਂ ਮੈਨੂੰ ਸੁਰਤ ਜੀ ਆ ਰਹੀ ਸੀ ਤਾਂ ਉਦੋਂ ਪੰਜਾਬੀ ਦੀ ਉਹ ਪਹਿਲੀ ਮੂਵੀ ਸੀ, ਹੈ ਨਾ, ਉਹ ਫਿਲਮ ਹੈ ਜਿਸ ਨੇ ਦੁਬਾਰੇ ਰਾਹ ਤੇ ਪਾਈਆਂ ਨੇ ਫਿਲਮਾਂ। ਹਾਂਜੀ, ਤਾਂ ਉਦੋਂ ਮੈਂ ਕਿਹਾ ਛੋਟੀ ਹਾਈਟ ਵਾਲੀ ਹੀਰੋਇਨਸ ਵੀ ਚੱਲਦੀ ਹੈ, ਆਪਣਾ ਕੰਮ ਬਣ ਗਿਆ। ਤੇ ਵੈਸੇ ਉਹਦੇ 'ਚ ਵੀ ਪਤਾ ਨਹੀਂ ਮੈਂ ਐਲੀਜੀਬਲ ਹੁੰਦੀ ਮਿਸ ਇੰਡੀਆ ਵਗੈਰਾ ਵਾਲੇ ਕੰਟੈਸਟ ਵਗੈਰਾ 'ਚ ਵੀ, ਇੰਨੀ ਛੋਟੀ ਹਾਈਟ ਹੈ ਨਹੀਂ, ਬਟ ਉੱਥੋਂ ਤਾਂ ਬਸ ਫਿਰ ਮੈਨੂੰ ਕੀ ਕਿੱਕ ਲੱਗੀ, ਮਤਲਬ ਕਿ ਮੈਂ ਕਿਹਾ ਬਸ ਜਾਣੇ, ਇੱਕ ਨਹੀਂ ਕੀਤਾ, ਕੀਤਾ ਕੁਛ ਨਹੀਂ, ਮਤਲਬ ਫਿਰ ਬਹੁਤ ਜ਼ਿਆਦਾ ਮਤਲਬ ਐਂ ਲੱਗਿਆ ਕਿ ਬਣ ਸਕਦਾ, ਬਟ ਇਨ ਦੀ ਐਂਡ ਕਰਦੇ ਨੇ ਫਿਰ ਵੀ ਕੁਛ ਕਰਨ ਤਾਂ ਦਿੱਤਾ ਨਹੀਂ। ਹੁਣ ਤੁਸੀਂ, ਮੈਨੂੰ ਇਸ ਗੱਲ ਦਾ ਪਤਾ ਲੱਗਿਆ, ਮੈਂ ਇਹ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਤੁਸੀਂ ਡਾਇਰੈਕਸ਼ਨ ਵੱਲ ਵੀ ਜਾਣਾ ਚਾਹੁੰਦੇ ਹੋ। ਹਾਂਜੀ, ਜਿਹੜੇ ਕੰਮ ਦੇ ਬੰਦੇ ਨੇ, ਇਨਸਾਨ ਨੇ ਜਿਹੜਾ ਰਾਹ ਫੜਨਾ ਹੋਵੇ, ਪਹਿਲਾਂ ਉਸ ਬਾਰੇ ਜ਼ਰੂਰ ਬੰਦਾ ਜਾਂਚ ਪੜਤਾਲ ਕਰਦਾ। ਹਾਂਜੀ, ਤੁਹਾਨੂੰ ਹਿੰਦੀ ਫਿਲਮਾਂ ਦੇ ਵਿੱਚੋਂ ਜੇਕਰ ਆਪਾਂ ਡਾਇਰੈਕਟਰ ਪੁੱਛੀਏ, ਕਿਹੜਾ ਡਾਇਰੈਕਟਰ ਚੰਗਾ ਲੱਗਦਾ? ਮੈਂ ਹੁਣ ਤਾਂ ਕਾਫੀ ਵਾਰੀ ਨਾਮ ਲੈ ਚੁੱਕੀ ਹਾਂ ਜੀ, ਯਸ਼ ਚੋਪੜਾ ਜੀ। ਯਸ਼ ਚੋਪੜਾ ਜੀ। ਅਤੇ ਪੰਜਾਬੀਆਂ ਦੇ ਵਿੱਚੋਂ ਕੋਈ? ਪੰਜਾਬੀ ਮਾਂਜੀ। ਮਾਂਜੀ, ਹਾਂਜੀ।
ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ? ਕੰਮ ਕਰਨ ਦਾ ਮੌਕਾ ਨਹੀਂ ਮਿਲਿਆ, ਬਟ ਮੈਨੂੰ ਵਧੀਆ ਲੱਗਦਾ, ਵਧੀਆ ਲੱਗਦੀ ਹੈ। ਆਈ ਵਿਸ਼ ਕਿ ਮੈਨੂੰ ਉਹਨਾਂ ਨਾਲ ਕੰਮ ਕਰਨਾ। ਤੁਸੀਂ ਡਾਇਰੈਕਸ਼ਨ ਦੇ ਵਿੱਚ ਆਉਣਾ ਚਾਹੁੰਦੇ ਹੋ? ਹਾਂਜੀ। ਮੇਰਾ ਖਿਆਲ ਹੈ ਤੁਸੀਂ ਕੋਈ 뮤직 ਵੀਡੀਓ ਵਗੈਰਾ ਤਾਂ ਕੀਤੇ ਵੀ ਨੇ? ਇੱਕ ਕੀਤਾ ਹਾਂਜੀ। ਕਿਹਨਾਂ ਦਾ ਜੀ? ਨਿਸ਼ਾਨ ਭੁੱਲਰ ਜੀ ਦਾ ਕੀਤਾ। ਕਿਹੜਾ ਗੀਤ ਸੀ ਜੀ? ਸੋਹਣੀ ਲੱਗਦੀ। ਉਹ ਤਜਰਬਾ ਕਿਵੇਂ ਦਾ ਰਿਹਾ? ਬਹੁਤ ਵਧੀਆ ਰਿਹਾ ਜੀ, ਇਟਸ ਗੁੱਡ। ਹੁਣ ਲੱਗਦਾ ਫਿਲਮ ਬਣਾ ਲਓਗੇ ਤਾਂ ਉਹੀ ਗੱਲ ਤਾਂ ਨਹੀਂ ਕਿਤੇ ਵੀ ਪੰਜਾਬੀ ਕਲਾਕਾਰ ਇੱਕ ਵੀਡੀਓ ਕਰਕੇ ਕਹਿੰਦਾ ਹੁਣ ਮੈਂ ਹੀਰੋ ਬਣ ਜੂ ਤੇ ਤੁਸੀਂ ਇੱਕ ਗੀਤ ਦੀ ਡਾਇਰੈਕਸ਼ਨ ਕਰਕੇ ਕਹੋ ਮੈਂ ਫਿਲਮ ਬਣਾ ਲਾਂ? ਬਣਾਉਣੀ ਹੈ, ਬਣਾਉਣੀ ਹੈ। ਕਿੰਨੀ ਕੁ ਸਾਨੂੰ ਇੰਤਜ਼ਾਰ ਦੀ ਹੋਰ ਜ਼ਰੂਰਤ ਹੈ? ਨੈਕਸਟ ਈਅਰ, ਹੋਪਫੁਲੀ ਨੈਕਸਟ ਈਅਰ। ਮੈਂ ਹੁਣ ਥੋੜਾ ਜਿਹਾ ਛੋਟਾ ਮੋਟਾ ਰੋਲ ਦੇਖਿਓ ਜੀ। ਕੋਈ ਨਹੀਂ ਜੀ, ਤੇ ਨੈਕਸਟ ਈਅਰ ਪੂਰਾ ਪਲਾਨ ਹੈ ਜੀ ਬਣਾਉਣ ਦਾ। ਅੱਛਾ। ਮੈਂ ਥੋੜਾ ਜਿਹਾ ਅਸਿਸਟ ਵੀ ਕਰ ਲਾਂ ਤੇ ਬਾਕੀ ਜੇ ਕੋਈ ਛੋਟਾ ਕੋਰਸ ਵਗੈਰਾ ਕਰ ਸਕਦੀ ਹੈ ਤਾਂ ਉਹ ਵੀ ਦੇਖ ਲਾਂ। ਆ ਸਾਲ ਦੇ ਵਿੱਚ ਮੈਂ ਪੂਰਾ ਹੋਮਵਰਕ ਕਰਨਾ ਤੇ ਨੈਕਸਟ ਈਅਰ ਹੋਪਫੁਲੀ ਮੈਂ ਆਲ ਸਟਾਰਟ। ਸੋ ਹਾਣੀ ਫਿਲਮ ਜਿਸ ਦੇ ਵਿੱਚ ਤੁਸੀਂ ਕੰਮ ਕੀਤਾ, ਉਸ ਦੇ ਵਿੱਚ ਬਹੁਤ ਸਾਰੇ ਹੋਰ ਵੀ ਤੁਹਾਡੇ ਨਾਲ ਐਕਟਰਾਂ ਨੇ ਕੰਮ ਕੀਤਾ। ਹਾਂਜੀ। ਉਹਦੇ ਵਿੱਚੋਂ ਜੇਕਰ ਆਪਾਂ ਗੱਲ ਕਰੀਏ ਕਿ ਤੁਹਾਨੂੰ ਤੁਹਾਡੀ ਬਿਹਤਰੀਨ ਮੂਮੈਂਟ ਕਿਹੜੀ ਸੀ, ਕਿਹੜੀ ਲੱਗੀ ਕਿ ਆਹ ਰੋਲ ਉੱਥੇ ਕਮਾਹ ਕੀਤਾ ਸੀ, ਮੈਨੂੰ ਉੱਥੇ ਵਾਲੀ ਆਹ ਚੀਜ਼ਾਂ ਬੜੀਆਂ ਪਸੰਦ ਸੀ, ਹੈ ਕੋਈ ਇਸ ਤਰ੍ਹਾਂ ਦਾ? ਹਾਂਜੀ, ਜਦੋਂ ਉਹ ਮਤਲਬ ਇਮੈਜਿਨ ਕਰਦੀ ਹੈ ਕਿ ਜੇ ਮੈਂ ਵਿਆਹ ਕੇ ਇਸ ਘਰ 'ਚ ਆਉਂਦੀ ਤਾਂ ਉੱਥੇ ਉਹ ਸਾਰੇ ਚਾਰੇ ਪਾਸੇ ਘਰ ਨੂੰ ਦੇਖਦੀ ਹੈ ਕਿ ਇੱਥੇ ਤਾਂ ਮੈਂ 50 ਸਾਲ ਪਹਿਲਾਂ ਆਉਣਾ ਸੀ, ਇੱਦਾਂ ਹੋਣਾ ਸੀ, ਉੱਦਾਂ ਹੋਣਾ ਸੀ, ਇਮੈਜੀਨੇਸ਼ਨ 'ਚ ਜਾਂਦੀ ਹੈ। ਫਿਰ ਉਹ ਜਦੋਂ ਪੈਰ ਘਰ 'ਚ ਪਾਉਂਦੀ ਹੈ ਤਾਂ ਇਮੀਡੀਏਟਲੀ ਉਹ ਵਿਆਹ ਵਾਲੇ ਉਹਦੇ 'ਚ ਆ ਜਾਂਦੀ ਹੈ। ਸੋ ਉਹ ਸੀਨ ਮੇਰਾ ਫੇਵਰੇਟ, ਉਹ ਬਹੁਤ ਇਮੋਸ਼ਨਲ ਹੈਗਾ। ਅਤੇ ਬਾਕੀ ਜਿਹੜੇ ਤੁਹਾਡੇ ਕੋ ਆਰਟਿਸਟ ਸੀ ਉਹਨਾਂ ਵਿੱਚੋਂ ਤੁਹਾਨੂੰ ਕਿਸ ਤਰ੍ਹਾਂ ਉਸ ਦਮਦਾਰ ਭੂਮਿਕਾ ਲੱਗੀ? ਕੋ ਆਰਟਿਸਟ ਜੀ ਮੋਸਟਲੀ ਸਾਰੇ ਥੀਏਟਰ ਵਾਲੇ ਸੀਗੇ ਤਾਂ ਸਭ ਦੀ ਵਧੀਆ ਸੀ। ਅਤੇ ਹਰਭਜਨ ਜੀ ਦੀ 8th ਪਤਾ ਨਹੀਂ 9th ਮੂਵੀ ਸੀ, ਸੋ ਮੈਂ ਹੀ ਮੈਨੂੰ ਹੀ ਸਭ ਨੂੰ ਬਰਦਾਸ਼ਤ ਕਰਨਾ ਪਿਆ। ਮੈਨੂੰ ਲੱਗਦਾ ਮਤਲਬ ਮੈਂ ਹੀ ਸਾਰਿਆਂ ਨੂੰ ਤੰਗ ਤੁੰਗ ਕਰ ਰਹੀ ਹੋਊਂਗੀ, ਬਾਕੀ ਤਾਂ ਸਭ ਐਕਸਪਰਟ ਸੀਗੇ ਆਪਣੀ ਆਪਣੀ ਜਗ੍ਹਾ 'ਤੇ, ਸਭ ਵਧੀਆ ਸੀ। ਦੁਨੀਆਂ ਦੀਆਂ ਬਹੁਤ ਸਾਰੀਆਂ ਥਾਵਾਂ ਨੇ ਇਨਸਾਨ ਵੇਖਣੀਆਂ ਚਾਹੁੰਦਾ, ਹਾਂਜੀ, ਵੇਖ ਕੇ ਵੀ ਲੱਗਦਾ ਕਿ ਨਹੀਂ ਯਾਰ ਮੇਰੇ ਪਿੰਡ ਵਰਗਾ ਕੋਈ ਸੋਹਣਾ ਨਹੀਂ। ਅਤੇ ਮਹਿਰੀਨ ਵਾਸਤੇ ਅੱਜ ਤੱਕ ਦੀ ਸਭ ਤੋਂ ਖੂਬਸੂਰਤ ਥਾਂ ਕਿਹੜੀ ਲੱਗਦੀ ਉਹਨੂੰ? ਮੈਂ ਜੀ ਪਿੰਡ ਤਾਂ ਮੈਂ ਅਸੀਂ ਜ਼ਿਆਦਾ ਰਹੇ ਨਹੀਂ ਤਾਂ ਮੈਨੂੰ ਪਟਿਆਲਾ ਬਹੁਤ ਵਧੀਆ ਲੱਗਦਾ। ਅੱਛਾ। ਹਾਂਜੀ, ਮੇਰਾ ਤਾਂ ਉਹੀ ਪਿੰਡ ਹੈ, ਉਹੀ ਸ਼ਹਿਰ ਹੈ, ਤਾਂ ਉੱਥੇ ਸਟਿਲ ਅਸੀਂ ਉੱਥੇ ਹੀ ਰਹਿ ਰਹੇ ਹਾਂ, ਸੋ ਪਟਿਆਲਾ ਬੈਸਟ ਲੱਗਦਾ। ਅਤੇ ਆਪਣੇ ਅਸਲ ਨਾਂ ਅਤੇ ਮਹਿਰੀਨ ਦੇ ਵਿੱਚ ਦੋਵਾਂ 'ਚੋਂ ਕਿਹੜਾ ਵਧੀਆ ਲੱਗਦਾ? ਦੋਨੇ ਹੀ ਵਧੀਆ ਲੱਗਦਾ ਜੀ। ਕਈ ਵਾਰੀ ਮਤਲਬ ਹੁਣ ਜੇ ਮੇਰੇ ਮੰਮਾ ਮੈਨੂੰ ਮੇਰੇ ਘਰ ਦੇ ਨਾਂ ਨਾਲ ਨਾ ਬੁਲਾਉਣ ਤਾਂ ਮੈਨੂੰ ਲੱਗਦਾ ਮੇਰੇ ਨਾਲ ਗੁੱਸੇ ਤਾਂ ਨਹੀਂ ਹੈਗੇ ਕਿਤੇ, ਮਤਲਬ ਮਟਕਾ ਹੀ ਕਹਿੰਦੇ ਆ, ਮਟਕਾ ਮੱਟ ਮਟਕਾ। ਅੱਛਾ। ਫਿਰ ਉਹ ਪਤਾ ਲੱਗਦਾ ਕਿ ਹਾਂ ਖੁਸ਼ ਨੇ, ਮੇਰੇ ਤਾਂ ਕੋਈ ਗਲਤੀ ਨਹੀਂ ਹੋਈ। ਮੇਰਾ ਆਪਣਾ ਕੋਈ, ਮੇਰਾ ਆਪਣਾ ਕੋਈ, ਇਹ ਚ ਆਪਣਾਪਣ ਦਾ ਅਹਿਸਾਸ ਹੁੰਦਾ ਸੱਚੀ? ਹਾਂਜੀ ਹੁੰਦਾ, ਬਿਲਕੁਲ ਹੁੰਦਾ। ਜਦੋਂ ਅਸੀਂ ਤੁਹਾਨੂੰ ਮਹਿਰੀਨ ਮਹਿਰੀਨ ਕਰੀਏ ਨਾ, ਮਤਲਬ ਤਾਂ ਆਪਣਾਪਣ ਦਾ ਅਹਿਸਾਸ ਹੀ ਨਹੀਂ ਹੁੰਦਾ ਤੁਹਾਡੇ ਨਾਲ, ਉਹੀ ਆਪਣਾ ਵਾਲਾ। ਅੱਛਾ, ਤਾਂ ਬਸ ਠੀਕ ਹੈ ਜੀ, ਵਧੀਆ। ਅੱਛਾ, ਹਰਭਜਨ ਮਾਨ ਨੇ ਤੁਹਾਡੀ ਹਾਣੀ ਤੋਂ ਬਾਅਦ ਵੀ ਕਈ ਫਿਲਮਾਂ ਕੀਤੀਆਂ ਨੇ, ਹਾਂਜੀ, ਕਦੇ ਉਹਨਾਂ ਨੇ ਤੁਹਾਨੂੰ ਫੇਰ ਨਹੀਂ ਕਿਹਾ ਕਿ ਮਹਿਰੀਨ ਕੰਮ ਹੈ? ਜਿਵੇਂ ਕੁਛ ਮੈਂ ਵੀ ਕੋਈ ਸਲਾਹ ਲੈਣੀ ਹੁੰਦੀ ਹੈ ਤਾਂ ਮੈਂ ਉਹਨਾਂ ਤੋਂ ਲੈਣੀ ਆ, ਹਾਲੇ ਤੱਕ ਵੀ ਹਾਂਜੀ ਦਿੰਦੇ ਨੇ, ਤੇ ਕੁਛ ਪੁੱਛਦੀ ਆ ਕਿ ਏਦਾਂ, ਕਿਉਂਕਿ ਮੈਂ ਤਾਂ ਜੀ ਦੇਖੋ ਇੱਕ ਤਰ੍ਹਾਂ ਦੇ ਗੋਡ ਫਾਦਰ ਉਹੀ ਰਹੇ ਨੇ ਜਿਹੜੇ ਮੈਨੂੰ ਇੰਡਸਟਰੀ ਲੈ ਕੇ ਆਏ ਨੇ, ਇੰਡਸਟਰੀ 'ਚ ਹੈ ਨਾ, ਮੇਰੇ ਤਾਂ ਉਹੀ ਹੈਗੇ ਨੇ, ਤਾਂ ਮੈਂ ਤਾਂ ਸਟਿਲ ਅੱਜ ਵੀ ਉਹਨਾਂ ਨੂੰ ਪੁੱਛ ਕੇ ਕਿ ਮੈਂ ਇੱਦਾਂ ਕਰ ਲਾਂ ਠੀਕ ਰਹੂਗਾ, ਤੁਹਾਡੀ ਕੀ ਰਾਏ ਆ ਇਸ ਚੀਜ਼ ਨੂੰ ਲੈ ਕੇ, ਤਾਂ ਮੈਂ ਤਾਂ ਹਾਲੇ ਤੱਕ ਵੀ ਉਹਨਾਂ ਨੂੰ ਪੁੱਛਦੀ ਹਾਂ ਜੀ, ਪੁੱਛ ਕੇ ਕਰਦੀ ਹਾਂ। ਸੋ ਪੰਜਾਬੀ ਫਿਲਮਾਂ ਦੀ ਜੇਕਰ ਗੱਲ ਕਰੀਏ, ਸਮੁੱਚੀ ਆਪਾਂ ਇੰਡਸਟਰੀ ਦੀ ਗੱਲ ਕਰੀਏ, ਹਾਂਜੀ, ਤੁਸੀਂ ਗੱਲ ਕਰ ਰਹੇ ਸੀ ਕਿ ਉਦੋਂ ਨਾਲੋਂ ਹੁਣ ਕਾਫੀ ਗਰੋਅ ਕਰ ਗਈ ਹੈ, ਤੁਹਾਨੂੰ ਲੱਗਦਾ ਕਿ ਕਾਫੀ ਗਰੋਅ ਕਰ ਗਈ ਹੈ ਜਾਂ ਹਜੇ ਰੁੜ ਰਹੀ ਹੈ ਜਾਂ ਜਵਾਨ ਹੋ ਗਈ ਹੈ, ਕਿੱਥੇ ਖੜੀ ਹੈ ਜਾਂ ਬਚਪਨ 'ਚ? ਥੋੜੀ ਜਵਾਨ ਹੋ ਰਹੀ ਹੈ ਜੀ। ਜਵਾਨ ਹੋ ਰਹੀ ਹੈ, ਉਹ ਜਿਹੜਾ 10+2 ਵਾਲਾ ਹੁੰਦਾ ਉੱਥੇ, ਉਹ ਪੀਰੀਅਡ ਆ ਗਿਆ ਜੀ, 10+2 ਹੁੰਦਾ, 10+2 ਵਾਲਾ, ਹਾਂ, ਫਤੂਰ ਵਾਲੇ ਪੀਰੀਅਡ 'ਚ ਹੁਣ। ਸੋ ਫਿਊਚਰ ਕਿਹੋ ਜਿਹਾ ਲੱਗਦਾ? ਫਿਊਚਰ ਹੋਪਫੁਲੀ ਵਧੀਆ, ਕੁਛ ਐਕਸਪੈਰੀਮੈਂਟਲ ਕਰਨਗੇ ਜੀ, ਇਹੀ ਆਸ ਉਮੀਦ ਹੈ ਕਿ ਇੱਕੋ ਹੀ ਚੀਜ਼ ਨੂੰ ਇੱਕੋ ਹੀ ਮਤਲਬ ਸਾਰੇ ਇੱਕ ਜਣਾ ਜਿੱਧਰ ਬਸ ਠੀਕ ਹੈ ਕਿ ਪਤਾ ਨਹੀਂ ਪ੍ਰੋਡਿਊਸਰਸ ਦੀ ਪ੍ਰੋਬਲਮ ਹੈ, ਪਤਾ ਨਹੀਂ ਕਿੱਦਾਂ ਕਿਹਨਾਂ ਦੀ ਪ੍ਰੋਬਲਮ ਹੈ ਕਿ ਸਾਰੇ ਸੇਫ ਗੇਮ ਖੇਡਣਾ ਚਾਹੁੰਦੇ ਨੇ ਅਤੇ ਐਕਸਪੈਰੀਮੈਂਟ ਨਹੀਂ ਕਰਨਾ ਚਾਹੁੰਦੇ। ਇੱਕ ਬੰਦਾ ਕਰ ਲੈਂਦਾ, ਜੇ ਉਹਦਾ ਹਿੱਟ ਹੈ ਤਾਂ ਬਸ ਫਿਰ ਸਾਰੇ ਉੱਧਰ ਨੂੰ ਪਿੱਛੇ ਨੂੰ ਤੁਰ ਪੈਂਦੇ ਨੇ। ਹੁਣ ਤੁਸੀਂ ਐਕਟਿੰਗ ਵੀ ਕਰਕੇ ਵੇਖ ਲਈ ਹੈ, ਹੁਣ ਡਾਇਰੈਕਸ਼ਨ 'ਚ ਤੁਸੀਂ ਜਾਣਾ ਚਾਹੁੰਦੇ ਹੋ, ਕਈ ਵਾਰੀ ਵੇਖਿਆ ਕਿ ਉਹ ਐਕਟਰ ਵੀ ਹੁੰਦਾ, ਉਹ ਖੁਦ ਨਾਲ ਗੀਤ ਵੀ ਉਹਦੇ ਹੀ ਹੁੰਦੇ ਨੇ, ਕਹਾਣੀ ਵੀ ਉਹਦੀ ਹੁੰਦੀ ਹੈ, ਡਾਇਰੈਕਸ਼ਨ ਵੀ ਉਹਦੀ ਹੁੰਦੀ ਹੈ, ਜਿਹੜੀ ਤੁਸੀਂ ਫਿਲਮ ਬਣਾਉਣ ਜਾਓਗੇ। ਨਹੀਂ, ਮੈਂ ਇੰਨੀ ਮਲਟੀ ਟੈਲੈਂਟਡ ਤਾਂ ਨਹੀਂ ਹੈਗੀ, ਅਤੇ ਜਿੰਨਾ ਕੁ ਡਾਇਰੈਕਸ਼ਨ 'ਤੇ ਮੇਰਾ ਪੂਰਾ ਮਤਲਬ ਧਿਆਨ, ਨਾਲ ਐਕਟਿੰਗ ਵੀ ਕਰੋਗੇ ਮੈਂ ਪੁੱਛਣਾ, ਡਾਇਰੈਕਸ਼ਨ 'ਤੇ ਮੇਰਾ ਫੁੱਲੀ ਹੋਊਗਾ ਜੀ, ਬਾਕੀ ਸਕ੍ਰਿਪਟ ਦੀ ਕੀ ਡਿਮਾਂਡ ਹੈ ਅਤੇ ਮੇਰੇ ਲਾਈਕ ਕੁਛ ਹੋਊਗਾ ਉਹ ਸੈਕੰਡਰੀ ਹੈ, ਉਹ ਸੈਕੰਡਰੀ ਹੈ। ਜੇ ਡਾਇਰੈਕਸ਼ਨ, ਅਮੀਰ ਖਾਨ ਨੂੰ ਸੁਣ ਰਿਹਾ ਸੀ,
ਉਹ ਕਹਿੰਦੇ ਵੀ ਮੈਂ ਜੇ ਫਿਲਮ ਡਾਇਰੈਕਟ ਕਰਦਾ ਫਿਰ ਮੈਂ ਐਕਟ ਨਹੀਂ ਕਰਦਾ। ਹਾਂਜੀ ਹਾਂਜੀ। ਉੱਥੇ ਕਹਿੰਦੇ ਕਈ ਵਾਰੀ ਮੈਨੂੰ ਲੱਗਦਾ ਹੈ ਕਿ ਮੇਰੇ ਤੋਂ ਇਨਸਾਫ ਨਹੀਂ ਹੋਣਾ ਨਹੀਂ। ਤੁਹਾਨੂੰ ਇਹ ਗੱਲ ਕਿੱਥੋਂ ਤੱਕ ਜਾਇਜ਼ ਹੈ? ਹਾਂਜੀ ਬਿਲਕੁਲ ਜਾਇਜ਼ ਹੈ ਜੀ, ਇਹ ਗੱਲ ਜਾਇਜ਼ ਹੈ ਕਿਉਂਕਿ ਮੈਂ ਜਿਹੜਾ ਹੁਣੇ ਰੀਸੈਂਟ ਅਸੀਂ ਗਾਣਾ ਕੀਤਾ ਨਿਸ਼ਾਨ ਭੁੱਲਰ ਜੀ ਦਾ, ਸੋਹਣੀ ਲੱਗਦੀ, ਤਾਂ ਉਹਦੇ 'ਚ ਵੀ ਮੈਨੂੰ ਪਹਿਲਾਂ ਵੀ ਬਾਅਦ 'ਚ ਵੀ ਸਭ ਨੇ ਕਿਹਾ ਕਿ ਤੂੰ ਕਿਉਂ ਨਹੀਂ ਕੀਤਾ, ਤੂੰ ਕਿਉਂ ਨਹੀਂ ਕੀਤਾ, ਤੈਨੂੰ ਖੁਦ ਕਰ ਲੈਣਾ ਚਾਹੀਦਾ ਸੀ। ਤਾਂ ਮਤਲਬ ਨਹੀਂ, ਮੈਨੂੰ ਲੱਗਿਆ ਕਿ ਮੈਂ ਪੂਰਾ ਫੁੱਲੀ ਆਪਣਾ ਡਾਇਰੈਕਸ਼ਨ ਨੂੰ ਹੀ ਦੇਣਾ। ਤਾਂ ਅੱਗੇ ਵੀ ਮੇਰਾ ਸੇਮ ਹੈ, ਮੈਂ ਪਹਿਲਾਂ ਸਟੋਰੀ ਦੇਖੂੰਗੀ ਅਤੇ ਡਾਇਰੈਕਸ਼ਨ ਦੇਖੂੰਗੀ, ਫਿਰ ਕਰੈਕਟਰ ਡਿਮਾਂਡ ਕੀ ਹੈ। ਜੇ ਮਤਲਬ ਮੈਨੂੰ ਲੱਗਿਆ ਕਿ ਹਾਂ ਇਹਦੇ ਲਈ ਮੈਂ ਹੀ ਬੈਸਟ ਹਾਂ ਜਾਂ ਕੁਛ, ਜਾਂ ਦੂਜਿਆਂ ਦੀ ਵੀ ਸਲਾਹ ਲਵਾਂਗੇ ਜਿਹੜੇ ਨਾਲ ਹੋਣਗੇ ਟੀਮ 'ਚ, ਜੇ ਕੁਛ ਲੱਗਿਆ ਅਦਰਵਾਈਜ਼ ਇਹ ਸੈਕੰਡਰੀ ਹੈ। ਕਿਉਂਕਿ ਨਿਸ਼ਾਨ ਭੁੱਲਰ ਉਹਨਾਂ ਦਾ ਜਿਹੜਾ ਪਹਿਲਾ ਗੀਤ ਆਇਆ ਸੀ ਤੇਰੀ ਫੋਟੋ ਕਿਉਂ ਨਹੀਂ ਭਗਤ ਸਿਆਂ ਲੱਗਦੀ ਨੋਟਾਂ 'ਤੇ, ਉਹ ਬਹੁਤ ਕਮਾਲ ਦਾ ਗੀਤ ਅਤੇ ਚਾਰੇ ਪਾਸੇ ਨਿਸ਼ਾਨ ਨਿਸ਼ਾਨ ਹੋਏ। ਮੈਨੂੰ ਨਹੀਂ ਜੀ ਪਤਾ, ਮੈਂ ਦੱਸ ਰਿਹਾ ਜੀ ਤੁਹਾਨੂੰ। ਹਾਂਜੀ। ਉਹਦੇ ਤੋਂ ਬਾਅਦ ਇੱਕ ਦੋ ਗੀਤ ਫਿਰ ਵੀ ਉਹ ਵੀ ਰੋਕ ਰੋਕ ਕੇ ਲਿਆਉਂਦੇ ਆ ਕੰਮ। ਹਾਂਜੀ। ਤੁਸੀਂ ਵੀ ਉਹਨਾਂ ਨਾਲ ਹੀ ਜੁੜੇ ਹੋ, ਇਹ ਰੋਕ ਰੋਕ ਕੇ ਕਿਉਂ ਆਉਂਦੇ ਹੋ? ਨਹੀਂ ਇੱਦਾਂ ਨਹੀਂ ਜੀ ਜੁੜੇ, ਅਸੀਂ ਇੱਕ ਐਕਚੁਅਲੀ ਫੰਕਸ਼ਨ ਸੀਗਾ ਪਟਿਆਲੇ ਪੰਜਾਬੀ ਯੂਨੀਵਰਸਿਟੀ 'ਚ, ਉੱਥੇ ਮਿਲੇ ਸੀ ਅਸੀਂ। ਅੱਛਾ। ਉੱਥੇ ਸਾਡੇ ਇੱਕ ਇਕੱਠਿਆਂ ਦਾ ਹੀ ਮੂਵੀ ਦਾ ਪਲਾਨ ਚੱਲ ਰਿਹਾ ਸੀ ਉਦੋਂ। ਅੱਛਾ ਜੀ, ਉਦੋਂ। ਤਾਂ ਹਾਂਜੀ, ਐਕਚੁਅਲੀ ਇੱਕ ਡਾਇਰੈਕਟਰ ਸੀਗੇ ਸਨੀ ਮਾਹਲ, ਉਹ ਸਾਨੂੰ ਦੋਨਾਂ ਨੂੰ ਹੀ ਕਾਸਟ ਕਰਕੇ ਕਰ ਰਹੇ ਸੀ। ਉਸ ਤੋਂ ਬਾਅਦ ਬਸ ਇੱਦਾਂ ਹੀ ਗੱਲ ਗੁੱਲ ਹੋਈ, ਤਾਂ ਕੁਛ ਪਤਾ ਨਹੀਂ, ਐਵੇਂ ਮੈਂ ਸੇਮ ਥਿੰਗ ਕਿਹਾ ਉਹਨਾਂ ਨੂੰ ਕਿ ਤੁਸੀਂ ਵੀ ਗਾਣੇ ਬੜੇ ਡਿਲੇ ਕਰਦੇ ਹੋ, ਪਤਾ ਨਹੀਂ ਕੁਛ ਮੇਰਾ ਤੁਹਾਨੂੰ ਹੈ ਕਿ ਇਸੇ ਕਰਕੇ ਜੁੜ ਗਏ ਵੀ ਤੁਸੀਂ ਵੀ ਡਿਲੇ ਪਾਉਂਦੇ ਹੋ, ਮੈਂ ਵੀ ਡਿਲੇ ਕਰਦੀ ਹਾਂ। ਨਹੀਂ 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 ਕੰਮ ਕਰੀਏ, ਨਹੀਂ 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 ਇਹਦੇ ਕਰਕੇ ਨਹੀਂ ਜੀ, ਬਿਲਕੁਲ ਵੀ ਜੁੜੇ। ਮੇਰਾ ਐਕਚੁਅਲੀ ਡਿਲੇ ਹੋਣਾ ਨਹੀਂ ਸੀ, ਮੈਂ ਐਕਚੁਅਲੀ 4-5 ਲਾਈਨ ਅਪ ਕਰ ਰੱਖੇ ਸੀ, ਇੱਕ ਦੋ ਗਾਣੇ ਹੋਰ ਵੀ ਸੁਣ ਲਏ ਸੀਗੇ। ਅੱਛਾ ਜੀ। ਤਾਂ ਨਾਮ ਤਾਂ ਮੈਂ ਹੁਣ ਲੈਣਾ ਨਹੀਂ ਚਾਹੂੰਗੀ ਕਿਸੇ ਦਾ ਵੀ। ਹਰਭਜਨ ਮਾਨ ਜੀ ਨਾਲ ਵੀ ਗੱਲ ਚੱਲ ਰਹੀ ਹੈ, ਉਹਨਾਂ ਦੀ ਸਤਰੰਗੀ ਪਿੰਕ 3 ਆਉਣੀ ਆ, ਉਹ ਵੀ ਕਹਿੰਦੇ ਸੀ ਕਿ ਚੱਲ ਤੂੰ ਕਰ ਸਟਾਰਟ ਇੱਕ ਗਾਣਾ, ਮੈਂ ਵੀ ਦਊਂ ਤੈਨੂੰ। ਅੱਛਾ ਜੀ। ਤਾਂ ਕਾਫੀਆਂ ਨਾਲ ਚੱਲ ਰਹੀ ਸੀ ਗੱਲ, ਹੁਣ ਪਤਾ ਨਹੀਂ ਵੈਸੇ ਹੀ ਡਿਲੇ ਹੋ ਜਾਂਦਾ ਜੀ, ਇੱਦਾਂ ਕੋਈ ਸੋਚ ਸਮਝ ਕੇ ਕੁਛ ਨਹੀਂ ਹੁੰਦਾ। ਮਹੀਨ ਹੋਣ ਲੱਗਪਗ ਆਪਣੇ ਕੋਲ 30 ਸੈਕਿੰਡ 30 ਸੈਕਿੰਡ ਦਾ ਟਾਈਮ ਫਰੇਮ ਹੈ। ਹਾਂਜੀ। ਜਿਹੜੇ ਮਹਿਰੀਨ ਨੂੰ ਦਿਲੋਂ ਮੁਹੱਬਤ ਕਰਦੇ ਆ, ਤੁਹਾਡੇ ਦੀਵਾਨੇ ਆ, ਉਹਨਾਂ ਨੂੰ ਮਹਿਰੀਨ ਕੀ ਕਹਿਣਾ ਚਾਹੁੰਦੀ ਹੈ? ਮੈਂ ਤਾਂ ਜੀ ਇਹੀ ਕਹਿਣਾ ਚਾਹੁੰਦੀ ਹਾਂ ਕਿ ਚੰਗੀਆਂ ਫਿਲਮਾਂ ਦੇਖੋ, ਜੋ ਚੰਗਾ ਸਿਨੇਮਾ ਆ ਰਿਹਾ ਅਤੇ ਉਹਨੂੰ ਐਪਰੀਸ਼ੀਏਟ ਕਰੋ, ਚੰਗੇ ਲੋਕਾਂ ਨੂੰ ਸਪੋਰਟ ਕਰੋ। ਤਾਂ ਬਸ ਇਹੀ ਹੈ ਜੀ ਕਿ ਪੰਜਾਬੀ ਸਿਨੇਮਾ ਵਧੀਆ ਗਰੋ ਕਰੇ, ਤਾਂ ਤੁਹਾਡੀ ਸਭ ਦੀ ਸਪੋਰਟ ਨਾਲ ਹੀ ਗਰੋ ਕਰੂਗਾ। ਤਾਂ ਚੰਗੀਆਂ ਚੀਜ਼ਾਂ ਹੀ ਦੇਖ ਕੇ ਉਹਨਾਂ ਨੂੰ ਐਕਟ ਵੀ ਕਰਿਆ ਕਰੋ, ਰਿਐਕਟ ਵੀ ਕਰਿਆ ਕਰੋ, ਮਤਲਬ ਜੋ ਵੀ ਤੁਹਾਡੇ ਰਿਐਕਸ਼ਨਸ ਬਣਦੇ ਨੇ ਉਹ ਦਿਆ ਕਰੋ ਕਿ ਹਾਂਜੀ ਇਹ ਵਧੀਆ ਜਾਂ ਇਹ ਘਟੀਆ। ਸੋ ਆਪਣੇ ਰਿਐਕਸ਼ਨ ਦਿੰਦੇ ਰਿਹਾ ਕਰੋ, ਇੰਸਟਰਕਟ ਕਰਦੇ ਰਿਹਾ ਕਰੋ। ਮਹਿਰੀਨ ਜੀ, ਤੁਸੀਂ ਕੀਮਤੀ ਸਮਾਂ ਸਾਨੂੰ ਅਤੇ ਸਾਡੇ ਚੈਨਲ ਪ੍ਰਾਈਮੇਸ਼ਨ ਨੂੰ ਦਿੱਤਾ, ਅਸੀਂ ਤੁਹਾਡਾ ਜਿੱਥੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੀਆਂ ਸ਼ੁਭੇਸ਼ਾਵਾਂ ਤੁਹਾਡੇ ਨੇ ਨਾਲ ਨੇ ਆਉਣ ਵਾਲੇ ਪ੍ਰੋਜੈਕਟ ਵਾਸਤੇ, ਭਾਵੇਂ ਤੁਸੀਂ ਐਜ਼ ਆ ਹੀਰੋਇਨ ਆਵੋ ਜਾਂ ਡਾਇਰੈਕਟਰ ਆਵੋ, ਫਿਰ ਕਿਤੇ ਸਬੱਬ ਮਿਲਿਆ ਫਿਰ ਵੈਨਕੂਵਰ ਆਏ, ਅਸੀਂ ਫਿਰ ਜੀਆਂ ਨੂੰ ਕਹਾਂਗੇ ਧੰਨਵਾਦ। ਥੈਂਕ ਯੂ ਜੀ, ਥੈਂਕ ਯੂ, ਬਹੁਤ ਵਧੀਆ ਲੱਗਿਆ ਜੀ। ਦੋਸਤੋ, ਇਹ ਸਨ ਮਹਿਰੀਨ ਕਾਲੇਕੇ, ਜਿਨ੍ਹਾਂ ਨੇ ਦਿਲ ਦੀਆਂ ਖੋਲ੍ਹ ਕੇ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਉਮੀਦ ਕਰ ਰਹੇ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਗੱਲਬਾਤ ਚੰਗੀ ਲੱਗੀ ਹੋਏਗੀ। ਸਮੇਂ ਦੀ ਸਮਾਪਤੀ ਹੋ ਰਹੀ ਹੈ, ਜਾਣ ਤੋਂ ਪਹਿਲਾਂ ਕਹਿਣਾ ਚਾਹੁੰਦਾ ਕਿ ਜ਼ਿੰਦਗੀ ਜ਼ਿੰਦਾ ਦਿਲੀ ਦਾ ਨਾਮ ਹੈ। ਕੱਲ੍ਹ ਫਿਰ ਕਿਸੇ ਨਵੇਂ ਅਤੇ ਨਵੇਕਲੇ ਪ੍ਰੋਗਰਾਮ ਨਾਲ ਮੁੜ ਹਾਜ਼ਰ ਹੋਵਾਂਗਾ। ਉਦੋਂ ਤੱਕ ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ। ਪ੍ਰਾਈਮ ਏਸ਼ੀਆ ਟੀਵੀ ਦਿਲ ਦੀਆਂ ਗਹਿਰਾਈਆਂ 'ਚੋਂ ਆਪ ਸਭ ਵੱਲੋਂ ਦਿੱਤੇ ਪਿਆਰ ਲਈ ਧੰਨਵਾਦੀ ਹੈ ਕਿ ਥੋੜ੍ਹੇ ਜਿਹੇ ਸਮੇਂ ਵਿੱਚ ਹੀ ਤੁਸੀਂ ਸਾਨੂੰ ਘਰ ਘਰ ਦੀ ਪਸੰਦ ਬਣਾ ਦਿੱਤਾ ਹੈ। ਅਜਿਹੇ 'ਚ ਅਸੀਂ ਪਹਿਲਾਂ ਨਾਲੋਂ ਵੀ ਜ਼ਿਆਦਾ ਮਿਹਨਤ ਨਾਲ ਹੋਰ ਨਵੇਂ ਪ੍ਰੋਗਰਾਮ ਲੈ ਕੇ ਆ ਰਹੇ ਹਾਂ, ਪਰ ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ ਯੂਟਿਊਬ 'ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈੱਲ ਦਾ ਬਟਨ ਜ਼ਰੂਰ ਦਬਾਉਣਾ ਤਾਂ ਜੋ ਨਵੇਂ ਪ੍ਰੋਗਰਾਮਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਹਨਾਂ ਪਲੈਟਫਾਰਮਸ 'ਤੇ ਵੀ ਤੁਸੀਂ ਸਾਨੂੰ ਦੇਖ ਸਕਦੇ ਹੋ ਅਤੇ ਇਸ ਦੇ ਨਾਲ ਹੀ ਇਹਨਾਂ ਸਾਰੇ ਪਲੈਟਫਾਰਮਸ 'ਤੇ ਵੀ ਅਸੀਂ ਅਵੇਲੇਬਲ ਹਾਂ ਅਤੇ ਸਾਡਾ ਫੇਸਬੁੱਕ ਪੇਜ ਵੀ ਲਾਈਕ ਕਰਨਾ। ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।